श्रीकाल अदाब नमस्कार एंड गुड इवनिंग जी सारे नू मैं तो हाड़ा छोटा वीर राजेंद्र सिंह सत श्री अकाल नमस्कार ते अदाब जी मैं हाँ थोड़ा अपना सरबजीत सिंह ते असी लैके आए जी थोड़ा अपना प्रोग्राम सांझ रेडियो टोरंटो जो कि तुसी सानू सुनदे हो जी वीकेंड दे उत्ते शनिवार नू राती 9 तो 10 ते ऐतवार नू राती 9 तो 11। बिल्कुल मित्रों साड़ी हमेशा मैनू तो इन्नी अकल नहीं तो सरबजीत भाई हमेशा ही मैं हमेशा दसदा मेरे तो बड़े ने इन्हों नू उन्नी समझ है भी जिंदगी दे विच चीज़ां जो असी सीखते हैं जो असी गल्लां बातां दे विचों लंघते हैं सानू स्टैप बाय स्टैप जिंदगी का जिहड़ा ज्ञान है वह पता लगता है इसलिए बचो नैगेटिविटी माड़िया चीज़ों तो जो असी रोजाना जिंदगी दे विच स्पैशली भाई जी जो आप इन्हां कंट्रियां दे विच आ जाने मैनू नहीं पता भी किन्ने लोग कहते हो रब्बा शुक्र है मतलब ये बड़े बिल्कुल जी नाल दी नाल देखो जी हुण होंदे आ समझदार बंदे सही गल है ये रब ही है जिहड़ा साडे विच अकल ते समत बख्शदे ने जी ते हजे असी भी बड़ा पिछे आ सानू भी बड़ियां चीजां हजे सीखण दी लोड है ਤੇ ਸਾਡੇ ਸਰੋਤੇ ਵੀ ਸਾਡੇ ਨਾਲ ਸਾਂਝ ਪਾਉਂਦੇ ਨੇ ਹਮੇਸ਼ਾ ਤੇ ਸਾਨੂੰ ਬੜੀ ਵਧੀਆ ਗੱਲਾਂ ਸਿਖਾ ਕੇ ਜਾਂਦੇ ਨੇ ਤੇ ਏਦਾਂ ਹੀ ਸਿੱਖਦੇ ਰਹੀਏ ਕੋਈ ਅਸੀਂ ਗਿਆਨੀ ਨਹੀਂ ਜੀ ਕੋਈ ਵਿਗਿਆਨੀ ਨਹੀਂ ਇਹ ਸਭ ਸਾਡੇ ਸਰੋਤੇ ਸਦਕਾ ਸਾਡੇ ਮਾਂ ਪਿਓ ਸਦਕਾ ਤੇ ਸਾਡੇ ਰੱਬ ਸਦਕਾ ਜੋ ਸਾਡੇ ਵਿੱਚ ਹੁਨਰ ਭਰਨਗੇ ਤੇ ਉਹ ਲੋਕਾਂ ਦੇ ਅੱਗੇ ਅਸੀਂ ਪੇਸ਼ ਕਰ ਸਕੀਏ ਤੇ ਬਹੁਤ ਬਹੁਤ ਧੰਨਵਾਦ ਵੀ ਹੋਏਗਾ ਤੇ ਤੁਸੀਂ ਸਾਡੇ ਨਾਲ ਸਾਂਝ ਵੀ ਪਾਓਗੇ ਨੰਬਰ ਵੀ ਇੱਕ ਵਾਰ ਜ਼ਰੂਰ ਸਾਂਝਾ ਕਰ ਦਈਏ ਜੀ 905-673-3337 905-673-3337 ਸਟੂਡੀਓ ਦੇ ਵਿੱਚ ਗੱਲਬਾਤ ਹੋ ਸਕਦੀ ਹੈ ਬਿਲਕੁਲ बिल्कुल मित्रों स्टूडियो का नंबर बाई जी ने दसता तो गल्लां बात उही कर रहे हैं जे मैं बाई जी वड्डा कहना ना ये मतलब नहीं भी बाले वड्डे ने मेरे तो दो चार दिन ही वड्डे होणगे मेरे तो इन्ना ज्यादा फर्क नहीं हैगा साडा पर ਉਹੀ ਗੱਲ ਕਰਦਾ ਹਾਂ ਵੀ ਪਰ ਇਹ ਹੈ ਵੀ ਰਿਸਪੈਕਟ ਕਰਨੇ ਕਿਉਂਕਿ ਮੈਂ ਸਰਬਜੀਤ ਬਾਈ ਦੀ ਰਿਸਪੈਕਟ ਕਿਉਂ ਕਰਦਾ ਹੁੰਦਾ ਕਿਉਂਕਿ ਉਹਨਾਂ ਨੂੰ ਨੌਲੇਜ ਅਤੇ ਇੱਕ ਸਹਿਨਸ਼ੀਲਤਾ ਵਾਲੀ ਜਿਹੜੀ ਚੀਜ਼ ਹੋ ਜਾਂਦੀ ਹੈ ਉਹ ਉਹਨਾਂ ਦੇ ਵਿੱਚ ਮੇਰੇ ਨਾਲੋਂ ਜ਼ਿਆਦਾ ਹੈ ਅਤੇ ਇਸ ਕਰਕੇ ਮੈਂ ਹਮੇਸ਼ਾ ਵੱਡਾ ਦੱਸਦਾ ਕਿਉਂਕਿ ਗਿਆਨ ਦੀ ਗੱਲ ਹੁੰਦੀ ਹੈ ਮਿੱਤਰੋ ਬੰਦਾ ਉਮਰਾਂ ਦੇ ਨਾਲ ਵੱਡਾ ਨਹੀਂ ਹੁੰਦਾ ਬੰਦਾ ਗਿਆਨ ਦੇ ਨਾਲ ਵੱਡਾ ਹੁੰਦਾ ਜਦੋਂ ਕਿਸੇ ਬੰਦੇ ਨੂੰ ਕੋਈ ਨੌਲੇਜ ਜ਼ਿਆਦਾ ਹੋਵੇ ਉਹ ਕਈ ਵਾਰ ਮੇਰੇ ਯਾਦ ਆ ਜਾਂਦੀ ਹੈ ਜਦੋਂ ਅਸੀਂ ਬਾਬਾ ਨਾਨਕ ਸਾਹਿਬ ਦੀ ਗੱਲਾਂ ਬਾਤਾਂ ਪੜ੍ਹਦੇ ਹਾਂ ਉਹ ਕਹਿੰਦੇ ਸੀ ਜਦੋਂ ਛੋਟੇ ਹੁੰਦੇ ਸੀ ਉਹ ਅਤੇ ਜਿਹੜੇ ਟੀਚਰ ਹੁੰਦੇ ਸੀ ਉਹਨਾਂ ਦੇ ਉਹ ਕਹਿੰਦੇ ਸੀ ਵੀ ਇਹ ਤਾਂ ਜੀ ਉੱਪਰੋਂ ਹੀ ਪੜ੍ਹ ਕੇ ਆਏ ਨੇ ਇਹਨਾਂ ਨੂੰ ਤਾਂ ਜਿਹੜਾ ਗਿਆਨ ਹੈ ਇਹ ਪਰਮਾਤਮਾ ਵੱਲੋਂ ਹੀ ਹੈ ਇਸ ਕਰਕੇ ਕਈ ਇਨਸਾਨ ਜਿਹੜੇ ਰੱਬ ਨੇ ਪਰਮਾਤਮਾ ਨੇ ਪੈਦਾ ਕਰੇ ਹੁੰਦੇ ਨੇ ਉਹਨਾਂ ਨੂੰ ਗਿਆਨ ਪਹਿਲਾਂ ਤੋਂ ਹੁੰਦਾ ਇਸ ਕਰਕੇ ਹਮੇਸ਼ਾ ਆਪਦੇ ਸੀਨੀਅਰਸ ਦੀ ਆਪਦੇ ਜਿਨ੍ਹਾਂ ਨੂੰ ਜ਼ਿਆਦਾ ਨੌਲੇਜ ਹੋਵੇ ਉਹਨਾਂ ਨੂੰ ਹਮੇਸ਼ਾ ਰਿਸਪੈਕਟ ਦੇਣੀ ਚਾਹੀਦੀ ਹੈ ਅਤੇ ਉਹਨਾਂ ਤੋਂ ਸਿੱਖਣਾ ਚਾਹੀਦਾ ਅਤੇ ਤੁਹਾਡੇ ਵਾਸਤੇ ਸਟੂਡੀਓ ਦਾ ਨੰਬਰ 905-673-3337 'ਤੇ ਗੱਲਾਂ ਬਾਤਾਂ ਐਵੇਂ ਜਾਰੀ ਰਹਿਣਗੀਆਂ ਅਤੇ ਸੁਨੇਹੇ ਵੀ ਲੈ ਕੇ ਆਉਣੇ ਆ बिल्कुल जी हमेशा की तरह साढ़े स्रोते हमेशा वेट करते रहते हैं आओ चलते हैं अज की पहली कॉल दे बाद हेलो सत श्री अकाल जी जी के हाल है भाई जान ठीक ठाक हो हाँ जी सॉरी मेरी मेरी थोड़ी अगर पंजाबी गलत हो तो मैं माफी चाहता वा नहीं नहीं सर सारियां भाषावां अपनियां ने प्लीज प्लीज जी बहुत जबरदस्त टॉपिक है हाँ जी ते जी अल्लाह करे असि सारे जड़ियां तुसां गल्लां कर रहे हो इस ते अमल करिए अपने मां प्यो दी रिस्पेक्ट करिए बहन भरावां दी हाँ जी जिंदगी दा कोई पता नहीं बहुत छोटी है यही दुआ करते हैं कि सारे प्यार नाल रहो ते अपना बड़िया दी रिस्पेक्ट करो सही गल जिंदगी जे अपना खुश रहो बस ए दुआ करते हैं सारे वास्ते ते तुसी भी सारे खुश रहो जी भाई जान क्या बात है सर तुहाडा नाम जरूर दसना जी हैदर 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 जी बहुत अच्छी गल है ते आपां जदों पंजाबी दी गल करदे आ सानू पता साडी ओ मां बोली है पर साडियां सारियां भाषावां दी असी रिस्पैक्ट करिए क्योंकि जेड़ा बच्चा आपदे मुंह दे विचों पहली लफ्ज कढ़दा ओहदी ओ मां बोली हुंदी है ते तुसीं बिल्कुल सॉरी ना मंगो भी तुसीं पंजाबी नूं क्योंकि तुहाडी इक मां बोली होगी जदों तुसीं आपदे मुंह दे विचों उर्दू कढ़िया होणा वर्ड पर सारियां साडियां मां बोलियां ने कोई इहो जी गल्लबात नहीं जी बस खुश रहो जी खुश रहो आबाद रहो थैंक यू सो मच फॉर योर कॉल बिल्कुल मित्रों जदों प्यार भाई जी जदों प्यार ते रिस्पैक्ट दी असी गल करांगे उदों साडे सारे ने बिल्कुल यही गल्लां बातां मित्रों असी यही करदे आ वी साडे सारे अपने ने भावें किसे क्योंकि भाई जी जदों जन्म लिया
ਤੇ ਉਦੋਂ ਤਾਂ ਮੈਨੂੰ ਨੀ ਲੱਗਦਾ ਵੀ ਸਾਨੂੰ ਨੀ ਪਤਾ ਸੀ ਸਾਡਾ ਧਰਮ ਜਾਂ ਸਾਡੀ ਜਾਤ ਕੀ ਹੈ। ਬਿਲਕੁਲ ਸਹੀ ਗੱਲ, ਉਦੋਂ ਤਾਂ ਅਸੀਂ ਉਸ ਪਰਮਾਤਮਾ ਦੇ ਹੀ ਲੱਗੇ ਹੋਏ ਸੀ। ਕਿਉਂਕਿ ਜਿਹੜਾ ਇੱਕ ਬੱਚਾ ਹੁੰਦਾ 3-4 ਸਾਲ ਤੱਕ ਤਾਂ ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਕਿੱਥੇ ਹਾਂ, ਉਹਦਾ ਤਾਂ ਲੀਨ ਜਿਹੜੀ ਲੱਗੀ ਹੁੰਦੀ ਉਹ ਪਰਮਾਤਮਾ ਨਾਲ ਹੀ ਹੁੰਦਾ, ਕਿਉਂਕਿ ਐਕਚੁਅਲ ਜਿਹੜਾ ਸਾਡਾ ਮਾਂ ਬਾਪ ਹੈ ਉਹ ਤਾਂ ਉਹ ਪਰਮਾਤਮਾ ਹੀ ਹੈ। ਤੇ ਇਸੇ ਕਰਕੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਮਿੱਤਰੋ, ਵੀ ਸਾਡੀ ਜਿਹੜੀ ਸੋਚ ਹੈ ਉਹ ਹਮੇਸ਼ਾ ਹੀ ਉਸ ਪਰਮਾਤਮਾ ਦੇ ਨਾਲ ਜੁੜੀ ਰਹਿਣੀ ਚਾਹੀਦੀ ਹੈ। ਕਿਉਂਕਿ ਅਸੀਂ ਜਿਹੜਾ ਇਸ ਦੁਨੀਆਂ ਦੇ ਵਿੱਚ ਆਏ ਹਾਂ ਇਹ ਕੁਛ ਟਾਈਮ ਵਾਸਤੇ ਆਏ, ਜਦੋਂ ਟਾਈਮ ਵਾਸਤੇ ਬੰਦਾ ਆਉਂਦਾ ਹੁੰਦਾ ਉਹਨੂੰ ਅਸੀਂ ਕਹਿੰਦੇ ਅਸੀਂ ਰੈਂਟ 'ਤੇ ਆਏ ਹਾਂ। ਅਸੀਂ ਹਮੇਸ਼ਾ ਗੱਲਾਂ ਬਾਤਾਂ ਕਰਦੇ ਹੁੰਦੇ ਹਾਂ ਵੀ ਅਸੀਂ ਇੱਕ ਰੈਂਟ 'ਤੇ ਆਏ ਹੋਏ ਹਾਂ, ਇਹ ਸਰੀਰ ਹੋ ਗਿਆ, ਇਹ ਗੱਲਾਂ ਬਾਤਾਂ ਜਿਹੜੀਆਂ ਕਰਦੇ ਹਾਂ ਇਹ ਸਾਡੇ ਵਾਸਤੇ ਕੁਛ ਸਮਾਂ। ਜਿੰਨਾ ਵੀ ਬਚ ਸਕਦੇ ਹੋ ਮਾੜੀਆਂ ਚੀਜ਼ਾਂ ਤੋਂ, ਮਾੜੇ ਕਰਮਾਂ ਤੋਂ ਬਚੀਏ ਅਤੇ ਚੰਗੇ ਵੱਲ ਨੂੰ ਚੱਲੀਏ। ਬਿਲਕੁਲ ਹਮੇਸ਼ਾ ਸਪਿਰਚੁਅਲ ਬਾਈ ਜੀ, ਆਪਾਂ ਥੋੜ੍ਹਾ ਸਪਿਰਚੁਅਲ ਚਲੇ ਜਾਂਦੇ ਹਾਂ, ਪਰ ਇਹਦੀ ਵੀ ਜ਼ਰੂਰਤ ਹੈ। ਪਰ ਅੱਜ ਤੁਹਾਡੇ ਵਾਸਤੇ ਇੱਕ ਹੱਸਣ ਖੇਡਣ ਵਾਲਾ ਟੌਪਿਕ ਲੈ ਕੇ ਆਇਆ, ਫੋਨ ਵਾਲਾ, ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਹਾਂਜੀ ਬਾਈ ਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ। ਹੈਦਰ ਜੀ ਬੜੀ ਵਧੀਆ, ਬੜੀ ਸੋਹਣੀ ਗੱਲ ਕਰਕੇ ਗਏ ਆ। ਸਹੀ ਗੱਲ, ਥੈਂਕ ਯੂ ਸੋ ਮਚ ਜੀ ਤੁਹਾਡਾ। ਤੇ ਜਿਵੇਂ ਕਹਿੰਦੇ ਆ ਜੀ, ਚੰਗੇ ਭਾਵੇਂ ਮਾੜੇ ਹਾਲਾਤ ਵਿੱਚ ਰੱਖੀ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀ। ਕਿਆ ਬਾਤ ਹੈ, ਤੇ ਔਕਾਤ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ ਜੀ, ਜੇ ਮੰਜ਼ਲਾਂ ਨੂੰ ਪਾਣਾ। ਈਗੋ ਦੇ ਵਿੱਚ, ਹੋਮੇ ਦੇ ਵਿੱਚ ਰਹਿ ਕੇ ਬੰਦਾ ਕਿੰਨਾ ਕੁ ਅੱਗੇ ਵੱਧ ਸਕਦਾ, ਇੱਕ ਲਿਮਿਟ ਹੁੰਦੀ ਹੈ, ਉਸ ਤੋਂ ਅੱਗੇ ਜ਼ਿਆਦਾ ਨਹੀਂ, ਕਿਉਂਕਿ ਪ੍ਰੇਮ ਪਿਆਰ ਨਾਲ ਹੀ ਜ਼ਿੰਦਗੀ ਚੱਲਦੀ ਹੈ। ਸਹੀ ਗੱਲ, ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਨਿਭਾਉਣਾ ਹੈ ਜੀ, ਤੇ ਬਹੁਤ ਲੋੜ ਹੁੰਦੀ ਹੈ। ਇੱਕ ਗੱਲ ਜਹਿਨ ਦੇ ਵਿੱਚ ਇਹ ਵੀ ਜ਼ਰੂਰ ਆਉਂਦੀ ਹੈ ਜੀ ਵੀ ਪਿਆਰ ਕੱਲ ਦੁਨੀਆਂ ਦੇ ਵਿੱਚ ਜਿਸ ਕਿਸੇ ਕੋਲ ਭਾਵੇਂ ਬੇਸ਼ੁਮਾਰ ਪੈਸਾ ਵੀ ਹੈ, ਹਾਂਜੀ, ਉਹ ਪਿਆਰ ਜ਼ਰੂਰ ਭਾਲਦਾ ਵੀ ਆਪਣੇ ਪਰਿਵਾਰ ਕੋਲੋਂ, ਆਪਣੇ ਨੇੜੇ ਤੇੜੇ ਦੇ ਬੰਦਿਆਂ ਦੇ ਕੋਲੋਂ। ਕਿਉਂਕਿ ਕੀ ਹੁੰਦਾ, ਜ਼ਿਆਦਾ ਪੈਸੇ ਦੀ ਭੁੱਖ ਦੇ ਵਿੱਚ ਅਸੀਂ ਆਪਣੇ ਰਿਲੇਸ਼ਨ ਗਵਾ ਲੈਂਦੇ ਹਾਂ। ਸਹੀ ਗੱਲ ਹੈ, ਆਸੇ ਪਾਸੇ ਆਂਢੀ ਗੁਆਂਢੀਆਂ ਦੇ, ਦੋਸਤਾਂ ਦੇ, ਪਰਿਵਾਰਾਂ ਦੇ, ਰਿਸ਼ਤੇਦਾਰਾਂ ਦੇ, ਫਿਰ ਜਦੋਂ ਬੰਦੇ ਕੋਲ ਸਾਰਾ ਪੈਸਾ ਹੋ ਜਾਂਦਾ ਉਹ ਜਿਹੜਾ ਪਿਆਰ ਦੀ ਕਮੀ ਹੈ ਨਾ। ਆਪਾਂ ਗੱਲ ਕਰ ਲਈਏ, ਮੈਂ ਪਿੱਛੇ ਜੀ ਇੰਟਰਵਿਊ ਦੇਖ ਰਿਹਾ ਸੀ ਸ਼ਾਹਰੁਖ ਖਾਨ ਦੀ ਵੀ, ਹਾਂਜੀ, ਤੇ ਉਹ ਕਹਿੰਦੇ ਮੇਰੇ ਕੋਲ ਸਭ ਕੁਛ ਹੈ ਪਰ ਮੇਰੇ ਕੋਲ ਮਾਂ ਪਿਓ ਨੀ ਹੈਗੇ ਇਸ ਟਾਈਮ। ਉਹ ਪਿਆਰ ਬੜਾ ਜ਼ਰੂਰੀ ਹੈ ਜੀ ਅੱਜ ਕੱਲ ਦੇ ਟਾਈਮ ਦੇ ਵਿੱਚ, ਪਿਆਰ ਬਣਾ ਕੇ ਰੱਖੋ, ਬਹੁਤ ਜ਼ਰੂਰੀ ਹੈ ਰਿਸ਼ਤੇਦਾਰਾਂ ਦੇ ਵਿੱਚ। ਕਈ ਵਾਰ ਆਪਾਂ ਕਹਿੰਦੇ ਹਾਂ ਜੀ ਇਹ ਸਾਡਾ ਸੈਕਿੰਡ ਕਜ਼ਨ ਹੈ, ਥਰਡ ਕਜ਼ਨ ਹੈ, ਉਹ ਮੈਟਰ ਨਹੀਂ ਕਰਦਾ, ਦਿਲ ਮਿਲਨੇ ਚਾਹੀਦੇ ਨੇ, ਬਹੁਤ ਜ਼ਰੂਰੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ। ਜਦੋਂ ਸਾਨੂੰ ਲੋੜ ਹੁੰਦੀ ਹੈ ਤੇ ਪਰਿਵਾਰ ਹੀ ਅੱਗੇ ਆਉਂਦਾ, ਰਿਸ਼ਤੇਦਾਰ ਹੀ ਅੱਗੇ ਆਉਂਦੇ ਨੇ, ਯਾਰ ਦੋਸਤ ਅੱਗੇ ਆਉਂਦੇ ਨੇ। ਜੇ ਆਪਾਂ ਗੱਲ ਕਰੀਏ ਕੋਵਿਡ ਦੇ ਟਾਈਮ ਦੀ, ਬਹੁਤ ਜ਼ਰੂਰੀ ਹੈ ਜੀ, ਏਦਾਂ ਹੀ ਜਿਵੇਂ ਹੈਦਰ ਜੀ ਕਹਿ ਕੇ ਗਏ ਨੇ, ਪਿਆਰ ਬਣਾ ਕੇ ਰੱਖੋ ਸਾਰਿਆਂ ਦੇ ਵਿੱਚ, ਬਹੁਤ ਜ਼ਰੂਰੀ ਹੈ ਜੀ। ਬਿਲਕੁਲ ਮਿੱਤਰੋ, ਜਿਸ ਤਰੀਕੇ ਨਾਲ ਬਾਈ ਨੇ ਦੱਸਿਆ ਹੈਗਾ ਵੀ ਕਿਉਂਕਿ ਜਿਹੜੇ ਮਾਂ ਬਾਪ ਹੁੰਦੇ ਨੇ ਜਾਂ ਤੁਹਾਡੇ ਜਿਹੜੇ ਦੋਸਤ ਹੁੰਦੇ ਨੇ ਜਿਨ੍ਹਾਂ ਨੇ ਤੁਹਾਨੂੰ ਵਾਧੇ ਦੇਖੇ ਆ ਅਤੇ ਜਿਨ੍ਹਾਂ ਦੇ ਨਾਲ ਤੁਸੀਂ ਖੇਡੇ ਹੋ, ਉਹਨਾਂ ਨੂੰ ਅਸਲ ਪਤਾ ਤੁਹਾਡੀ ਜ਼ਿੰਦਗੀ ਦਾ। ਬਾਕੀ ਦੁਨੀਆਂ ਦੇ ਸਾਹਮਣੇ ਅੱਜ ਕਿਸੇ ਵੀ, ਜਿਵੇਂ ਸ਼ਾਹਰੁਖ ਖਾਨ ਸਾਹਿਬ ਦੀ ਗੱਲ ਕੀਤੀ ਹੈਗੀ ਹੈ, ਗੱਲਾਂ ਕਰਦੇ ਨੇ ਵੀ ਉਹ ਇੱਕ ਜਦੋਂ ਪਹਿਲੀ ਵਾਰ ਮੁੰਬਈ ਗਏ ਸੀਗੇ ਵਿਦਾਊਟ ਟਿਕਟ ਗਏ ਸੀਗੇ, ਅਤੇ ਸਲਿਊਟ ਕਰਦੇ ਹਾਂ ਸ਼ਾਹਰੁਖ ਖਾਨ ਸਾਹਿਬ ਨੂੰ ਹਮੇਸ਼ਾ ਤੋਂ, ਜੋ ਉਹਨਾਂ ਨੇ ਅੱਜ ਲੈਵਲ ਉੱਥੇ, ਮਤਲਬ ਉਹਨਾਂ ਦਾ ਮੁੰਬਈ ਦੇ ਵਿੱਚ ਲੈਵਲ ਹੈਗਾ, ਸਲਿਊਟ ਕਰਦੇ ਹਾਂ। ਇਸੇ ਤਰੀਕੇ ਨਾਲ ਮਿੱਤਰੋ ਅਸੀਂ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਕਿੱਡਾ ਵੱਡਾ ਲੌਸ ਹੈ, ਉਹ ਕਿਹਨੂੰ ਦਿਖਾਉਣ ਵੀ ਮੇਰੇ ਕੋਲ ਅੱਜ ਇੰਨਾ ਪੈਸਾ ਜਾਂ ਮੇਰਾ ਕੀ ਲੈਵਲ ਹੈ ਜਾਂ ਮੈਂ ਕਿਹਨੂੰ ਉਹ ਸਕੂਨ ਪਹੁੰਚਾ ਸਕਾਂ। ਸਕੂਨ ਬੰਦਾ ਹਮੇਸ਼ਾ ਹੀ ਚਾਹੁੰਦਾ ਵੀ ਮੈਂ ਆਪਦੇ ਮਾਪਿਆਂ ਨੂੰ ਪਹੁੰਚਾ ਸਕਾਂ। ਕਿਉਂਕਿ ਉਹ ਜੀ ਚੱਲਦੇ ਆ ਅਗਲੀ ਕਾਲ ਦੇ ਵੱਲ। ਹਾਂਜੀ ਭਾਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਵਧੀਆ ਭਾਜੀ, ਠੀਕ ਠਾਕ ਜੀ, ਤੁਸੀਂ ਦੋਨਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਪਹਿਲੇ ਫੋਨ ਦੀ ਗੱਲ ਹੋ ਰਹੀ ਸੀ ਹਨਾ? ਹਾਂਜੀ, ਆਪਾਂ ਗੱਲਾਂ ਕਰਦੇ ਪਹਿਲੇ ਫੋਨ ਦੀ। ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਦੇਖੋ ਭਾਈ, ਲੇਟ 90s ਚ ਤਾਂ ਆ ਗਿਆ ਸੀਗਾ ਲੈਂਡਲਾਈਨ ਘਰੇ। ਹਾਂਜੀ ਹਾਂਜੀ, ਫਿਰ ਉਹਦੀ ਖੁਸ਼ੀ ਵੀ ਤੁਹਾਨੂੰ ਪਤਾ ਲੱਗੀ, ਫਿਰ ਆਇਆ ਕੋਰਡਲੈਸ। ਹਾਂ ਬਿਲਕੁਲ ਬਿਲਕੁਲ, ਉਹ ਬੜੀ ਵੱਡੀ ਅਚੀਵਮੈਂਟ ਲੱਗੀ ਵੀ ਲੈ ਬਿਨਾਂ ਤਾਰ ਤੋਂ ਪਿਛਲੇ ਵਿਹੜੇ ਚ ਗੱਲ ਕਰ ਸਕਦੇ ਆ। ਹਾਂ ਸਹੀ ਗੱਲ ਹੈ। ਫਿਰ ਆ ਗਈ 2002 ਚ ਅਸੀਂ ਲਿਆ ਪਹਿਲਾ ਫੋਨ, ਉਹ ਵੀ ਮੈਂ ਕਨਵਿੰਸ ਕੀਤਾ ਪੇਰੈਂਟਸ ਨੂੰ, ਮੈਂ ਕਿਹਾ ਦੇਖੋ ਜੀ ਕੋਈ ਐਮਰਜੈਂਸੀ ਹੁੰਦੀ ਹੈ ਇਹ ਚੀਜ਼ ਨਾਲ ਚਲੀ ਜਾਂਦੀ ਹੈ, ਕੋਰਡਲੈਸ ਜਿਵੇਂ ਪਿਛਲੇ ਵਿਹੜੇ ਤੱਕ ਜਾਂਦਾ। ਹਾਂਜੀ, ਮੈਂ ਕਿਹਾ ਜੀ ਮੋਬਾਈਲ ਮੈਂ ਲੋਕਾਂ ਤੋਂ ਸੁਣ ਰਿਹਾ ਬੜੀ ਵਧੀਆ ਚੀਜ਼ ਹੈ, ਕਿਤੇ ਵੀ ਲੈ ਜਾਓ ਤੇ ਕੋਈ ਕਿਤੇ ਫਸਿਆ ਹੋਵੇ, ਕਿਸੇ ਨੂੰ ਕੋਈ ਦੱਸਣਾ ਵੀ ਮੈਂ ਲੇਟ ਆ ਮੈਂ ਜਾਂ ਭਾਈ ਕੀ ਲੈ ਕੇ ਆਉਣਾ, ਵੀ ਤੁਸੀਂ ਘਰੇ ਵੀ ਫੋਨ ਕਰ ਸਕਦੇ ਹੋ। ਸਹੀ ਗੱਲ ਹੈ। ਤੇ ਜਿਸ ਦਿਨ ਫੋਨ ਲਿਆ ਜੀ ਉਸ ਦਿਨ ਸ਼ਾਮ ਨੂੰ ਮੈਂ ਦੋਸਤਾਂ ਨਾਲ ਪਲੱਸ ਟੂ ਸੀਗਾ, ਸੈਰ ਕਰ ਨਿਕਲੇ ਤੇ ਮੈਂ ਨਾਲ ਲੈ ਗਿਆ ਜਿਵੇਂ ਫੀਲਿੰਗ ਜੀ ਲੈਣ ਨੂੰ, ਮੈਂ ਅੱਜ ਨਵਾਂ ਫੋਨ। ਹਾਂਜੀ, ਉਹਦੇ ਆ ਗਈ ਜੀ ਕਾਲ। ਅੱਛਾ ਅੱਛਾ, ਮੈਨੂੰ ਪਤਾ ਨਾ ਲੱਗੇ ਮੈਂ ਕਰਨਾ ਕੀ ਹੈ। ਉਹ ਮੈਂ ਕਿਹਾ ਆ ਕੀ ਹੈ, ਦੋਸਤ ਕਹਿੰਦੇ ਉਹ ਕੋਈ ਨਾ ਫੋਨ ਹੀ ਆਇਆ ਚੱਕ ਲੈ ਇਹਨੂੰ, ਵੀ ਐ ਘਬਰਾਈ ਕਾਹਤੋਂ ਜਾਣਾ। ਉਹ ਮੈਂ ਕਿਹਾ ਘਬਰਾਉਂਦਾ ਨੀ, ਪਹਿਲੀ ਕਾਲ ਹੈ ਯਾਰ, ਮੁੰਬਈ ਐ ਕਰੀ ਜਾਂਦਾ। ਚਲੋ ਉਹ ਸ਼ਾਮ ਵੀ ਗਈ,
ਫਿਰ ਅਗਲੇ ਸਾਲ ਹੀ ਕਾਲਜ ਗਏ ਜੀ, ਉੱਥੇ ਪਹਿਲੀ ਵਾਰੀ ਆਇਆ, ਫਿਰ ਮੁੰਡਾ ਲੈ ਕੇ ਆਇਆ ਚੰਗੇ ਘਰ ਦਾ ਸੀ, ਨੋਕੀਆ 6625000 ਦਾ ਕੈਮਰੇ ਵਾਲਾ ਫੋਨ, ਤੇ ਬਈ ਉਹਨੂੰ ਪੁੱਛੀ ਜਾਈਏ ਵੀਰੇ ਇਹ ਫੋਟੋ ਖਿੱਚਦਾ, ਕਹਿੰਦਾ ਹਾਂ ਯਾਰ, ਮੈਂ ਕਿਹਾ ਮੋਬਾਈਲ ਫੋਟੋ ਖਿੱਚਦਾ, ਮੈਂ ਕਿਹਾ ਖਿੱਚ ਤਾਂ ਸਹੀ ਯਾਰ, 2003 ਦੀ ਗੱਲ ਹੋਣੀ, ਤੇ ਉਹਨੇ ਖਿੱਚੀ ਜੀ, ਮੈਂ ਕਿਹਾ ਐ ਸਾਰੇ ਇਕੱਠੇ ਹੋ ਗਏ ਜੀ, ਕਹਿੰਦੇ ਵੀ ਹੱਦ ਹੋ ਗਈ ਯਾਰ, ਮੋਬਾਈਲ ਫੋਟੋ ਖਿੱਚਣ ਲੱਗ ਗਏ। ਸੋ ਮੈਂ ਸੋਚਦਾ ਹੁੰਦਾ ਵੀ ਪਤਾ ਨੀ ਅੱਜ ਉਹ ਕਰੇਜ ਰਿਹਾ ਅੱਜ ਦੀ ਜਨਰੇਸ਼ਨ ਚ, ਉਦੋਂ ਤਾਂ ਟਾਈਮ ਲੰਘ ਗਿਆ ਬਾਈ, ਟਾਈਮ ਲੰਘ ਗਿਆ, ਅਸੀਂ ਟਾਈਮ ਨੂੰ ਜਿੰਨਾ ਸੰਭਾਲਾਂਗੇ ਮਿੱਤਰੋ ਵੱਡੀ ਗੱਲ ਹੈ। ਤੇ ਬਾਈ ਜੀ ਨੇ ਜਿਵੇਂ ਸਟੋਰੀ ਸੁਣਾਈ ਹੈ ਵੀ ਉਹ ਗੱਲ ਤਾਂ ਟਾਈਮ ਦੀ ਹੈ, ਤੇ ਟਾਈਮ ਉਹੀ ਹੈ ਬਾਈ ਜੀ, ਪਰ ਸੋਚਣ ਦੀ ਗੱਲ ਹੈ ਤੇ ਸਮਝਣ ਦੀ ਗੱਲ ਹੈ। ਜੀ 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 ਤੇ ਟੱਚ ਫੋਨ ਤਾਂ ਫਿਰ 2010-11-12। ਥੋੜਾ ਨਾਮ ਜਰੂਰ ਸ਼ੇਅਰ ਕਰੋ ਬਾਈ ਜੀ। ਹਾਂਜੀ, ਦਿਲਪ੍ਰੀਤ ਜੀ। ਦਿਲਪ੍ਰੀਤ, ਕਿਆ ਬਾਤ ਹੈ, ਨਾਮ ਬੜਾ ਕਮਾਲ ਦੇ ਰੱਖਦੇ ਨੇ ਘਰਦੇ, ਮੈਂ ਤਾਂ ਸਲੂਟ ਕਰਦਾ ਘਰਦੇ, ਨੌ ਕਿਤੋਂ ਕੱਢ ਕੇ ਲਾਉਂਦੇ ਨੇ ਦਿਲਪ੍ਰੀਤ ਸਾਹਿਬ। ਤੇ ਮੈਂ ਇੱਕ ਯਾਰ ਤੁਹਾਡੀ ਕਾਲ ਦੇ ਵਿੱਚ ਇੱਕ ਗੱਲ ਕੱਢੀ ਹੈ, ਜਦੋਂ ਅਸੀਂ ਕਹਿੰਦੇ ਆ ਵੀ ਚੰਗੇ ਘਰ ਦੇ, ਮਤਲਬ ਇਹ ਮੈਂ ਸਾਡੇ ਸਰੋਤਿਆਂ ਤੋਂ ਵੀ ਪੁੱਛਣਾ ਚਾਹੁੰਦਾ, ਅਸੀਂ ਇਹ ਵਰਡ ਕਿਉਂ ਯੂਜ਼ ਕਰਦੇ ਹਾਂ ਵੀ ਚੰਗੇ ਘਰ ਤੋਂ ਸੀ ਮੁੰਡਾ? ਅਸੀਂ ਸਾਰੇ ਚੰਗੇ ਘਰ ਤੋਂ ਯਾਰ, ਅਸੀਂ ਕਿਹੜਾ ਮਾੜੇ ਘਰ ਤੋਂ ਕਿਹੜਾ ਹੁੰਦਾ, ਮਤਲਬ ਵੀ ਜਿਹੜਾ ਉੱਤੇ 25,000 ਦਾ ਫੋਨ ਲੈ, ਮਤਲਬ ਨਾ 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 ਨਾ, ਆਪਾਂ ਇਹ ਕਹਿਣਾ ਨੀ, ਕਿਉਂਕਿ ਅਸੀਂ ਚੰਗੇ ਤਾਂ ਅਸੀਂ ਉਹ ਕਹਿ ਸਕਦੇ ਪੈਸੇ ਵਾਲੇ ਘਰ ਤੋਂ ਆ, ਆਪਾਂ ਇਹ ਕਹਿ ਸਕਦੇ ਚੰਗੇ ਤਾਂ ਆਪਾਂ ਸਾਰੇ ਹੀ ਆ। ਇਹੀ ਚੀਜ਼ਾਂ, ਛੋਟੀ ਛੋਟੀ ਚੀਜ਼ਾਂ ਨੂੰ ਆਪਾਂ ਚੇਂਜ ਕਰਨਾ ਅੱਜ। ਥੈਂਕ ਯੂ ਬਾਈ ਜੀ, ਦਿਲਪ੍ਰੀਤ ਜੀ, ਥੈਂਕ ਯੂ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਜੀ, ਤੇ ਹੋ ਸਕਦਾ ਜਾਂ ਤਾਂ ਡੇਟਸ ਵਧਾ ਲਓ, ਜਾਂ ਵੀਕਐਂਡ ਹੀ ਰੱਖਣਾ ਤਾਂ ਆਵਰਸ ਵਧਾ ਲਓ। ਠੀਕ ਹੈ ਬਾਈ ਜੀ, ਜ਼ਰੂਰ ਜ਼ਰੂਰ, ਜਿਵੇਂ ਤਰੀਕੇ ਨਾਲ ਭਾਈਆਂ ਦੀ ਸਪੋਰਟ ਰਹੂਗੀ ਉਵੇਂ ਪਰਮਾਤਮਾ ਟਾਈਮ ਲੈ ਕੇ ਆਊਗਾ। ਥੈਂਕ ਯੂ ਬਾਈ ਜੀ, ਥੈਂਕ ਯੂ, ਧੰਨਵਾਦ, ਥੈਂਕ ਯੂ। ਬਿਲਕੁਲ ਮਿੱਤਰੋ, ਅਸੀਂ ਹਮੇਸ਼ਾ ਇਹ ਜ਼ਰੂਰ, ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਅਸੀਂ ਇਹ ਕਿਉਂ ਵਰਡ ਯੂਜ਼ ਕਰਦੇ ਵੀ ਚੰਗੇ ਘਰ ਤੋਂ ਸੀ ਮੁੰਡਾ, ਚੰਗੇ ਘਰ ਤੋਂ ਬਾਈ ਜੀ, ਆਪਾਂ ਸਾਰੇ ਹੀ ਆ, ਕਿਉਂ ਹਰ ਇੱਕ ਬੰਦਾ ਚੰਗੇ ਘਰ, ਆਪਾਂ ਵੈਸੇ ਮੈਂ ਗੱਲਾਂ ਕਰਦੇ ਚੰਗੇ ਘਰ ਤੋਂ ਸੀ, ਚੰਗੇ ਆਪਾਂ ਇਹ ਕਹਿੰਦੇ ਪੈਸੇ ਵਾਲੇ ਘਰ ਤੋਂ ਸੀ, ਚੰਗੇ ਘਰ ਤੋਂ ਤਾਂ ਸਾਰੀਆਂ ਮਿੱਤਰੋ। ਸਾਡੇ ਜਿਹੜਾ ਹਰ ਪਰਿਵਾਰ ਮਿਹਨਤੀ ਹੈ, ਕੋਈ ਜੋਬ 'ਤੇ ਹੈ, ਕੋਈ ਬਿਜ਼ਨਸ ਦੇ ਵਿੱਚ ਹੈ, ਕੋਈ ਛੋਟਾ ਕੰਮ ਕਰਦਾ, ਕੋਈ ਵੱਡਾ ਕੰਮ ਕਰਦਾ, ਛੋਟੇ ਕੰਮ ਦਾ ਮਤਲਬ ਇਹ ਨਹੀਂ ਵੀ ਉਹਦਾ ਲੈਵਲ ਛੋਟਾ, ਇਹ ਹੋ ਸਕਦਾ ਵੀ ਉਹਦਾ ਦਾਇਰਾ ਛੋਟਾ। ਇਸ ਕਰਕੇ ਜ਼ਰੂਰ ਤੁਸੀਂ ਸ਼ੇਅਰ ਕਰੋ ਸਾਡੇ ਨਾਲ ਇਹੀ ਸਟੋਰੀਜ਼, 905-673-3337। ਅਸੀਂ ਇਹ ਛੋਟੀ ਛੋਟੀਆਂ ਸਟੋਰੀਆਂ ਕਿਉਂ ਲੈ ਕੇ ਆਉਂਦੇ ਹਾਂ, ਜਿਨ੍ਹਾਂ ਨਾਲ ਸਾਨੂੰ ਮੋਟੀਵੇਸ਼ਨ ਮਿਲੇ ਅਤੇ ਜ਼ਿੰਦਗੀ ਦੇ ਵਿੱਚ ਅਸੀਂ ਅੱਗੇ ਜਾ ਕੇ ਜੁੜੀਏ। ਅਤੇ ਹਾਂਜੀ ਬਾਈ ਜੀ, ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ। ਦੇਖੋ, ਕਰਨ ਵਾਲੀ ਗੱਲ ਹੈ ਵੀ ਚੰਗੇ ਘਰ ਤੋਂ ਤਾਂ ਸਾਰੇ ਨੇ, ਹਾਂ, ਤੇ ਜ਼ਰੂਰੀ ਨਹੀਂ ਜਿਹਦੇ ਕੋਲ ਪੈਸਾ ਹੈ ਉਹ ਚੰਗਾ ਹੈ ਕਿ ਨਹੀਂ, ਇਹ ਰੱਬ ਜਾਣਦਾ। ਬਿਲਕੁਲ, ਤੇ ਇਹ ਸਾਡੀ ਸੋਚ ਦੇ ਵਿੱਚ ਹੀ ਬਣਿਆ ਹੋਇਆ ਵੀ ਇਹ ਬੰਦਾ ਚੰਗੇ ਖਾਂਦੇ ਪੀਂਦੇ ਘਰ ਤੋਂ, ਜੇ ਆਪਾਂ ਗੱਲ ਕੀਤੀ ਫਿਰ ਇੱਕ ਵੱਖਰੇ ਲੈਵਲ ਚਲੀ ਜਾਂਦੀ ਹੈ। ਹਾਂਜੀ, ਪਰ ਹਰ ਇੱਕ ਬੰਦਾ ਚੰਗੇ ਘਰ ਤੋਂ ਹੈ, ਮਾੜੇ ਘਰ ਤੋਂ ਕੋਈ ਬੰਦਾ ਨਹੀਂ ਹੁੰਦਾ। ਹਰ ਇੱਕ ਬੰਦਾ ਆਪਣੇ ਘਰ ਦੇ ਵਿੱਚ, ਹਰ ਮਾਂ ਪਿਓ ਦੇ ਲਈ ਬੱਚਾ ਉਹਦਾ ਰਾਜਾ, ਪ੍ਰਿੰਸ ਹੈ। ਹਰ ਇੱਕ ਧੀ ਆਪਣੇ ਮਾਂ ਪਿਓ ਦੇ ਲਈ ਰਾਣੀ ਹੈ, ਜਿਵੇਂ ਆਪਾਂ ਗੱਲ ਕਰ ਰਹੇ ਕੁਈਨ ਹੈ। ਬਿਲਕੁਲ ਮਿੱਤਰੋ, ਚੱਲਦੇ ਆ ਅਗਲੀ ਕਾਲ ਦੇ ਵੱਲ। ਹੈਲੋ, ਸਤਿ ਸ੍ਰੀ ਅਕਾਲ ਜੀ। ਹੈਲੋ ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਦਰਸ਼ਨ ਸਿੰਘ ਬੋਲਦਾ ਜੀ। ਹਾਂਜੀ ਦਰਸ਼ਨ ਜੀ, ਕੀ ਹਾਲ ਚਾਲ ਸਰ? ਠੀਕ ਠਾਕ ਜੀ, ਠੀਕ ਹੈ। ਮੈਂ ਆਪਦੀ ਹੱਡ ਬਿੱਟੀ ਥੋੜ੍ਹੀ ਸੁਣਾਉਣ ਲੱਗਾ ਜੀ। ਹਾਂਜੀ ਪਲੀਜ਼ ਸਰ, ਪਲੀਜ਼। ਹਾਂ, ਮੈਂ 777 'ਚ ਬਿਜਲੀ ਬੋਰਡ 'ਚ ਭਰਤੀ ਹੋਇਆ ਸੀ। ਹਾਂਜੀ, ਉੱਥੇ ਨਾ ਮੈਂ ਸਰ, ਤੁਹਾਡੀ ਵੁਆਇਸ ਬ੍ਰੇਕ ਹੋ ਰਹੀ ਹੈ। ਹੈਲੋ, ਸਕੂਟਰ ਨਹੀਂ ਜਾਂਦਾ ਜੀ, ਮੈਂ ਸਕੂਟਰ ਜਾਂਦਾ ਨਹੀਂ ਸੀ, ਤੇ ਮੈਨੂੰ SDO ਨੇ ਕਹਿਣਾ ਸਕੂਟਰ ਦੂਜੇ ਬਿਜਲੀ ਘਰ ਛੱਡ ਆਉਣਾ, ਮੈਨੂੰ ਕਹਿੰਦਾ ਚਾਹੇ ਸਕੂਟਰ ਲਿਆ ਵੀ ਹੈ, ਮੈਂ ਰੇਡ ਕਰੀ ਆਉਣਾ, ਉਹਨੇ ਤੂੰ ਚੜ੍ਹਦਾ ਕਿਉਂ ਨਹੀਂ, ਮੈਂ ਕਿਹਾ ਮੈਂ ਚਲਾਉਣਾ ਤੇ ਚਲਾ। ਅੱਛਾ, ਮੈਂ ਉਹ ਵੀ ਗੱਲ ਕਰਦਾ ਵੀ ਉਦੋਂ ਸਕੂਟਰ ਮੈਂ ਰੇਡ ਕੇ ਲੈ ਜਾਣਾ, ਅੱਜ ਮੈਂ ਹੁਣ ਕਾਰ ਚਲਾਈ ਫਿਰਦਾ। ਗਿਆਨੀ ਗੱਲ ਕਰਦਾ ਵੀ ਹੁਣ ਬਿਜਲੀ ਬੋਰਡ ਚ, ਹੁਣ ਤਾਂ 40 ਸਾਲ ਬਿਜਲੀ ਬੋਰਡ ਚਲਾ ਕੇ ਆਇਆ ਇੱਥੇ ਆ ਕੇ ਹੁਣ ਕੈਨੇਡਾ ਚ। ਗਿਆਨੀ ਗੱਲ ਕਰਦੇ ਵੀ ਕਿੱਥੇ ਤਾਂ ਇੱਕ ਸਕੂਟਰ ਉਹਨੇ ਮੈਨੂੰ ਦੇਣਾ ਵੀ ਜਾ ਕੇ ਆਣ ਕੇ ਛੱਡ ਆਉਣਾ 2 ਕਿਲੋ ਦੂਰ ਬਿਜਲੀ ਘਰ ਚ। ਫਿਰ ਤੁਸੀਂ ਦਰਸ਼ਨ ਸਾਹਿਬ, ਤੁਸੀਂ ਸਕੂਟਰ ਸਿੱਖਿਆ ਜਾਂ ਨਹੀਂ ਸਿੱਖਿਆ? ਮੁੜਕੇ ਤਾਂ ਸਕੂਟਰ ਵੀ ਰੱਖਿਆ, ਮੋਟਰਸਾਈਕਲ ਵੀ ਰੱਖਿਆ, ਬਾਅਦ ਚ ਤਾਂ ਸਾਰਾ ਕੁਝ ਰੱਖਿਆ। ਗਿਆਨੀ ਗੱਲ ਕਰਦੇ ਉਹਨਾਂ ਟਾਈਮਾਂ ਦੀ ਵੀ, ਗਿਆਨੀ ਟਾਈਮਾਂ ਦੀ ਮੈਂ ਰੇਡ ਕਰੇ ਆਉਣਾ ਘਰੇ। ਕਿਆ ਬਾਤ ਦਫ਼ਤਰ ਚ, ਕਿਆ ਬਾਤ ਹੈ। ਬਿਲਕੁਲ, ਮੈਂ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸਦਾ ਵੀ ਦਰਸ਼ਨ ਸਾਹਿਬ ਕੀ ਕਹਿਣਾ ਚਾਹੁੰਦੇ ਨੇ ਵੀ ਮਿੱਤਰੋ ਇਹੀ ਚੀਜ਼ਾਂ ਸਟੈਪ ਬਾਏ ਸਟੈਪ ਅਸੀਂ ਚੱਲੇ ਹਾਂ ਤੇ ਅੱਜ ਸਾਡੇ ਕੋਲੇ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਪਰ ਹਰ ਚੀਜ਼ ਨੂੰ ਟਾਈਮ ਲੱਗਦਾ, ਸਿਰਫ ਆਪਦੇ ਅੰਦਰ ਜਿਹੜਾ ਹੈਗਾ ਪ੍ਰਮਾਤਮਾ ਦੇ ਵਜੋਂ ਆਪਾਂ ਸਕੂਨ ਰੱਖੀਏ ਤੇ ਪ੍ਰਮਾਤਮਾ ਤੇ ਵਿਸ਼ਵਾਸ ਰੱਖੀਏ। ਕਿੱਥੇ 240 ਤੇ ਨੌਕਰੀ ਕਰਦੇ ਸੀ, ਕਿੱਥੇ 60,000-55,000 ਦੇ ਰਿਟਾਇਰਮੈਂਟ ਹੋਏ। ਕਿਆ ਬਾਤ ਹੈ, ਸਲਿਊਟ ਹੈ ਸਾਹਿਬ ਸਰ ਤੁਹਾਨੂੰ, ਬਹੁਤ ਬਹੁਤ ਥੈਂਕ ਯੂ ਸੋ ਮਚ ਦਰਸ਼ਨ ਸਾਹਿਬ।
ਬਿਲਕੁਲ ਦਰਸ਼ਨ ਸਾਹਿਬ ਘੱਟੋ ਘੱਟ 15 ਮਿੰਟ ਤੋਂ ਬਾਈ ਜੀ ਵੇਟ ਕਰ ਰਹੇ ਸੀਗੇ ਕਿ ਇਹ ਮਿੱਤਰੋ ਇਹ ਇਹ ਗੱਲ ਹੈ ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਜੁੜੇ ਹਾਂ, ਅਸੀਂ ਕਿਸੇ ਕਿਸ ਚੀਜ਼ ਦਾ ਅਸੀਂ ਘਮੰਡ ਕਰਦੇ ਹਾਂ, ਅਸੀਂ ਕੀ ਲੈ ਜ਼ਿੰਦਗੀ ਤੋਂ ਕੀ ਲੈ ਜਾਣਾ, ਬਿਨਾਂ ਕੱਪੜਿਆਂ ਤੋਂ ਆਏ ਸੀ ਬਿਨਾਂ ਕੱਪੜਿਆਂ ਤੋਂ ਚਲੇ ਜਾਣਾ, ਪਰ ਸਭ ਸਾਰੀ ਜਿਹੜੀ ਗੱਲ ਹੈ ਇਹ ਤੁਹਾਡੀ ਸੋਚ 'ਤੇ ਡਿਪੈਂਡ ਕਰਦੀ ਹੈ, ਅਸੀਂ ਕਿੱਥੇ ਖੜਨਾ, ਕਿੱਥੇ ਕਿਹਦੀ ਰਿਸਪੈਕਟ ਕਰਨੀ ਹੈ, ਕਿਹਨੂੰ ਕਿਵੇਂ ਮੰਨਣਾ। ਹਾਂਜੀ ਬਾਈ ਜੀ ਬਿਲਕੁਲ ਸਹੀ ਗੱਲ ਹੈ ਜੀ, ਜਿਵੇਂ ਕਿ ਦੱਸ ਕੇ ਗਏ ਆਪਣਾ ਐਕਸਪੀਰੀਅੰਸ ਪਹਿਲੀ ਵਾਰ ਦਾ, ਤੇ ਆਪਾਂ ਗੱਲ ਕਰ ਰਹੇ ਸੀ ਇਕੱਲੇ ਫੋਨ ਦੀ। ਦਰਸ਼ਨ ਸਿੰਘ ਜੀ ਨੇ ਬੜਾ ਵਧੀਆ ਦੱਸਿਆ ਵੀ ਹੋਰ ਚੀਜ਼ਾਂ ਵੀ ਬਥੇਰੀਆਂ ਸਹੀ ਗੱਲ ਹੈ ਜਿਹਦੀ ਆਪਾਂ ਗੱਲ ਕਰ ਸਕਦੇ ਹਾਂ, ਤੇ ਗੱਲਾਂ ਦੇ ਵਿੱਚ ਗੱਲ ਜੇ ਸਕੂਟਰ ਦੀ ਆਈ ਹੈ ਤੇ ਫਿਰ ਸਾਈਕਲ ਕਿੱਥੇ ਰਹਿ ਗਿਆ, ਡੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ। ਉਹ ਸਾਈਕਲ ਨੂੰ ਲੈ ਕੇ ਤਾਂ ਹਰ ਇੱਕ ਬੰਦੇ ਦਾ, ਇਕੱਲੇ ਇਕੱਲੇ ਬੰਦੇ ਦੇ ਭਾਵੇਂ ਜਿਹੜੀ ਮਰਜ਼ੀ ਏਜ ਹੋ ਗਈ, ਜਦੋਂ ਪਹਿਲੀ ਵਾਰ ਸਾਈਕਲ ਸਿੱਖਿਆ ਤੇ ਮੈਨੂੰ ਲੱਗਦਾ ਨੀ ਬਿਨਾਂ ਕੈਂਚੀ ਦੇ ਸਿੱਖਿਆ ਹੋਏਗਾ। ਮੈਨੂੰ ਲੱਗਾ ਮੈਂ ਕੈਂਚੀ ਤੋਂ ਨੀ ਸਿੱਖਿਆ ਸੀ, ਮੇਰੇ ਬਾਈ ਜੀ ਦੋਨੇ ਪਾਸੇ ਟਾਇਰ ਸੀਗੇ। ਅੱਛਾ ਛੋਟੇ ਵਾਲਾ ਕੰਮ ਹੋ ਗਿਆ। ਹਾਂਜੀ ਨਹੀਂ ਤਾਂ ਮੈਂ ਤਾਂ ਕਿਹਾ ਵੀ ਜਿਹੜਾ ਵਿੱਚ ਡੰਡਾ ਹੁੰਦਾ ਕਿਤੇ ਡੰਡਾ ਹੀ ਨੀ ਸੀ ਕਹਿੰਦੇ। ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ, ਤੁਸੀਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ ਕੋਈ ਵੀ ਗੱਲਬਾਤ, ਜਿਵੇਂ ਕੋਈ ਪਹਿਲੀ ਵਾਰ ਜਦੋਂ ਚੀਜ਼ ਕੋਈ ਆਉਂਦੀ ਨਾ ਹੋਵੇ ਪਰ ਸਿਰ ਤੇ ਪਵੇ ਤੇ ਫਿਰ ਕਰਨੀ ਪਵੇ, ਉਹ ਵਾਲਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰੋ ਕਿਉਂਕਿ ਬੜਾ ਜ਼ਰੂਰੀ ਹੈ। ਉਹਦੇ ਵਿੱਚ ਕਿੰਨੀਆਂ ਗੱਲਾਂ, ਜੇ ਆਪਾਂ ਗੱਲਬਾਤ ਕਰੀਏ ਤੇ ਹਾਸਾ ਖੇਡਾਂ ਵੀ ਬਹੁਤ ਲੁਕਿਆ ਜੀ ਉਹਦੇ ਵਿੱਚ, ਦੋ ਘੜੀ ਅਸੀਂ ਵੀ ਹੱਸ ਲਾਂਗੇ ਉਸ ਵਾਕਿਆ ਦੇ ਉੱਤੇ। ਨੰਬਰ ਜ਼ਰੂਰ ਸਾਂਝਾ ਕਰੋ ਜੀ, ਸਾਰਿਆਂ ਨਾਲ ਸਾਂਝਾ ਕਰਦੇ ਹਾਂ ਅਸੀਂ, 905-673-3337 ਚਾਹੋਗੇ। ਮੈਂ ਵੀ ਜੀ ਆਪਣੇ ਮੋਬਾਈਲ ਦੀ ਗੱਲ ਦੱਸਦਾ ਸੀ, ਉਹ ਜਿਹੜਾ ਫਸਟ ਟਾਈਮ ਮਿਲਿਆ ਸੀ ਉਹ ਮਿਲਿਆ ਸੀ 2009 ਦੇ ਵਿੱਚ। 2009 ਲੇਟ ਹੋ ਜਾਂਦੇ ਸੀਗੇ, ਜਦੋਂ ਘਰੇ ਆਉਂਦੇ ਲੇਟ ਹੋ ਜਾਂਦੇ ਸੀਗੇ ਤੇ ਮੈਂ ਘਰਦਿਆਂ ਨੂੰ ਬੜਾ ਕਿਹਾ, ਮੈਨੂੰ ਮਤਲਬ ਫੋਨ ਤਾਂ ਵੈਸੇ ਹੀ ਚਾਹੀਦਾ ਹੁੰਦਾ ਸੀ, ਨਾਲ ਦੇ ਘਰੇ ਸੀਗਾ ਤੇ ਮੈਨੂੰ ਵੀ ਚਾਹੀਦਾ ਸੀ। ਹਾਂਜੀ ਬਿਲਕੁਲ ਬਸ ਕਹਿੰਦਾ ਆਪਣੇ ਦਰਾਂ ਮੂਹ ਦੀ ਲੰਘ ਜੀ ਕਹਿੰਦੇ ਚੜਾ ਦੇਈ ਜੀ ਆਪਾਂ। ਤੇ ਇੱਕ ਦਿਨ ਫਿਰ ਮੈਂ ਕੀ ਕੀਤਾ, ਮੈਂ ਕਿਹਾ ਵੀ ਏਦਾਂ ਨੀ ਗੱਲ ਬਣਦੀ ਤੇ ਮੈਂ ਵੈਸੇ ਬਸ ਲੰਘਾ ਦੀ। ਅੱਛਾ ਬਸ ਲੰਘਾ ਦੀ, ਤੁਰ ਕੇ ਪਿੰਡ ਵੱਲ ਨੂੰ ਹੋ ਗਿਆ ਤਕਰੀਬਨ 8 ਕਿਲੋਮੀਟਰ ਸੀਗਾ ਉੱਥੇ। ਓਹੋ ਹੋ, ਅੱਛਾ ਤੁਰ ਕੇ ਪਿੰਡ ਵੱਲ ਨੂੰ ਹੋ ਗਿਆ ਤੇ ਤਕਰੀਬਨ ਜਦੋਂ ਮੈਂ ਮਤਲਬ ਕਿ ਵਾਹਵਾ ਟਾਈਮ ਲੱਗਿਆ ਤੇ ਘਰਦਿਆਂ ਨੂੰ ਲੱਗਿਆ ਵੀ ਆਇਆ ਨੀ ਗਾ, ਫੋਨ ਫਾਨ ਵੀ ਨੀ ਕੋਈ ਚੱਕ ਰਿਹਾ ਆਫਿਸ ਦੇ ਵਿੱਚ, ਤਾਂ ਉਹਨਾਂ ਨੇ ਡੈਡੀ ਨੇ ਸਕੂਟਰ ਖਿੱਚਿਆ ਤੇ ਮੈਨੂੰ ਲੈਣ ਲਈ ਤੁਰ ਪਏ ਉੱਧਰ ਨੂੰ, ਸਕੀਮ ਲਾਤੀ ਆਹ ਤੁਰਿਆ ਵਾ। ਅੱਛਾ ਤੁਰਿਆ ਵਾ ਫਿਰ ਅੱਗੇ ਅਗਲੇ ਮੈਨੂੰ ਕਹਿੰਦੇ ਚੱਲ ਫਿਰ ਹੁਣ ਫੋਨ ਲਿਆ, ਫਿਰ ਮੈਨੂੰ ਉਹਨਾਂ ਨੇ 11-10 ਜਾਣਕਾਰੀ ਬਾਰੇ ਦੱਸਦਾ ਵੀ ਇਹ ਇੰਡੀਆ ਵੀ ਚੱਲਦਾ ਆਪਣਾ ਪ੍ਰੋਗਰਾਮ। ਕੋਈ ਨਾ ਅਸੀਂ ਪਹੁੰਚਾ ਦਾਂਗੇ ਤੁਸੀਂ। ਕਿਆ ਬਾਤ ਹੈ, ਨਹੀਂ ਨਹੀਂ ਵਧੀਆ ਵਧੀਆ ਇਹ ਸਟੋਰੀਆਂ ਹੁੰਦੀਆਂ ਨੇ, ਕੋਈ ਨਾ ਕੋਈ ਕਹਾਣੀਆਂ ਖੇਡਣੀਆਂ ਪੈਂਦੀਆਂ ਨੇ। ਤੁਹਾਡਾ ਨਾਮ ਜ਼ਰੂਰ ਸ਼ੇਅਰ ਕਰੋ। ਦਵਿੰਦਰ ਸਿੰਘ, ਬਿਲਕੁਲ ਮਿੱਤਰੋ ਇਹੀ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਦੇ ਵਿੱਚੋਂ ਹੀ ਸਾਨੂੰ ਹਮੇਸ਼ਾ ਯਾਦ, ਅੱਜ ਯਾਦ ਕਰਦੇ ਹੋ ਉਹਨਾਂ ਗੱਲਾਂ ਨੂੰ, ਹਨਾ। ਬਿਲਕੁਲ ਮਿੱਤਰੋ ਇਹੀ ਗੱਲਾਂ ਬਾਤਾਂ ਨੂੰ ਯਾਦ ਕਰ, ਗਾਣਾ ਸੁਣਦੇ ਸੀ ਨਿੱਕੇ ਨਿੱਕੇ ਘਰਾਂ ਵਿੱਚ ਉੱਠੇ। ਸਹੀ ਗੱਲ, ਮਤਲਬ ਕਿ ਮੈਂ ਆਪਣਾ ਆਈਡਲ ਆ ਜਿਹੜਾ ਆਪਣੇ ਫਾਦਰ ਸਾਹਿਬ ਨੂੰ ਮੰਨਦਾ, ਕਿਉਂਕਿ ਉਹਨਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ, ਕਿਉਂਕਿ ਕੋਈ ਬੰਦਾ ਇਹ ਸੋਚ ਨੀ ਸੀ ਰੱਖਦਾ ਕਿ ਸਾਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾ ਵੀ ਲੈਣਗੇ, ਜੋ ਘਰ ਦੀ ਹਾਲਤ ਸੀ ਉਸ ਹਿਸਾਬ ਦੇ ਨਾਲ। ਸਲਿਊਟ ਸਲਿਊਟ, ਉਹਨਾਂ ਨੇ ਮੈਨੂੰ ਬੀ ਟੈਕ ਕਰਵਾਤੀ, ਮਾਸਟਰਸ ਕਰ ਲਈ ਸੀ ਕਹਿੰਦਾ, ਤੇ ਈਵਨ ਕਿ ਮੈਨੂੰ ਇਕੱਲੇ ਨੂੰ ਨੀ ਮੇਰੇ ਬ੍ਰਦਰ ਨੂੰ ਵੀ, ਸਾਨੂੰ ਦੋਨਾਂ ਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ, ਕਿਉਂਕਿ ਹੁਣ ਉਹ ਕਹਿੰਦੇ ਵੀ ਮੈਂ 10ਵੀਂ ਕੀਤੀ ਸੀ, ਉਸ ਤੋਂ ਬਾਅਦ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਉਹ ਕੰਮ ਲੱਗੇ ਭਾਜੀ, ਤਾਂ ਉੱਥੇ ਉਹ ਕਹਿੰਦੇ ਵੀ ਇੰਜੀਨੀਅਰ ਬੈਠਾ ਹੁੰਦਾ ਸੀ, ਲੱਤ ਤੇ ਲੱਤ ਪਈ, ਕਹਿੰਦੇ ਮੇਰਾ ਸੁਪਨਾ ਸੀ ਵੀ ਨੌਕਰੀ ਮਿਲੇ ਨਾ ਮਿਲੇ ਮੈਂ ਆਪਣੇ ਬੱਚਿਆਂ ਨੂੰ ਇੰਜੀਨੀਅਰ ਬਣਾਉਣਾ।
क्या बात है, नाम जरूर शेयर करो फादर साहब का। डैडी जी का नाम सरदार हरदयाल सिंह सिख है। हरदयाल सिंह, सरदार हरदयाल सिंह साहब नूं सल्यूट है, क्योंकि मित्रों ते सल्यूट थोनू भी है दविंदर जी। मैं सल्यूट थोनू क्यों करदा, क्योंकि मां बाप तो हमेशा चाहते ने भी बच्चे आ कुछ कर जान, ते थोड़े वर्गे बच्चे जदों उन्हां ते खरे उतरदे ने तो थोड़े वर्गे बच्चों नूं सल्यूट है हमेशा, क्योंकि जिहड़ी पढ़ाईआं ने हुंदीआं ने ना, बच्चे तो कोशिश करते ने भी असीं इह चीज़ां करिए, कई बार वह नहीं कर पाते, पर थोड़े वर्गे बच्चों वास्ते सल्यूट है, क्योंकि वह आपके मां बाप के गल्लां दे उत्ते खरे उतरदे ने। एग्जांपल हुंदियां ने साडे मापे, क्या बात है, थैंक यू सो मच जी। थैंक यू जिंदर जी, थैंक यू, वेलकम भाई। बिल्कुल जी, चलते हैं अगली कॉल दे वल। हां जी, हेलो, सत श्री अकाल जी। हेलो क्या बात है। अच्छा, क्या बात है, ओ माय गॉड। अच्छा, हां जी, हुण बेटे ने टेस्ला लेके दिती, क्योंकि बहुत स्ट्रगल करन तो बाद बच्चे बेटा सीपीए बनया। हुण की कहना चाहोगे उहदे बच्चे नूं, की कहना चाहोगे, मतलब ये बहुत वड्डा देन है, मतलब असि असि बच्चे अपने मापिया का कदे देन नहीं दे सकते, पर फिर भी अपने बच्चे वास्ते की कहना चाहोगे? बस बेस्ट विशेस कर दे, ओदे लिए अगे तरक्कियां करे, बहुत मेहनत की, असि बहुत यूनिवर्सिटी पढ़े, उन्होंने एक भी पैसा वेस्ट नहीं किया, कोई ईयर नहीं वेस्ट किया उन्होंने अपना। क्या बात है, बहुत ही उन्होंने मतलब के भी साडी थोड़ी जी इनकम सी, ओदी इनकम दे विचों ही उन्होंने अपना मतलब सारा कुछ साडे नाल चले, पर हुण अज ओह सीपीए बन गया, ते उन्हें पहले मैनूं कार कढ़ा के दित्ती टेस्ला। क्या बात है, मैं मित्रों मैं सीपीए की पढ़ाई नूं समझ सकदा, क्योंकि मैं खुद एक पर्सनल लैवल ते अकाउंटेंट हैगा, ते मैनूं पता भी सीपीए की पढ़ाई किन्नी क औखी हुंदी है ते किन्नी क सौखी हुंदी है। ते मैं मनजीत गिल मैडम नूं जरूर थैंक यू करदा। मैं तुहानूं इक मैडम जरूर गल दसना चाहुंना भी इह ना साडे, असीं कहिंदे ना वी असीं आपदे बच्चों का थैंक यू करदे हां, जां साडे बच्चों ने साडे वास्ते इह चीज़ां करियां, इह साडे कर्म ने, असी जदों थैंक्स करते ना, असं कहना यार साडे बच्चे साडे वास्ते इन्ना किवें कर गए, ये जदों असी पिछे तो जो हिस्टरी साडे वास्ते चली आउंदी है ना, जो असी चीज़ां, इस करके हर पल एवरी डे एवरी सैकेंड चंगा सोचो, चंगीआं गल्लां बातां करो, थोड़े सामने आउणगीआं। हाँ जी, हुण जो भी बेटा भी शुरू तो थोड़ा धार्मिक भी हैगा वा, धार्मिक ख्यालां दा थोड़ा जिहा मतलब के सारी ओहदी मतलब के सारी मतलब के भी अपनी सारे लेवल ते ही आ, वो सारे फ्रेंड सर्कल भी आ, सारा कुछ ही आ, पर बहुत लाइक रहा आपदी लाइफ दे विच, और बेटी भी बहुत लाइक रही, दोनों बेटी बी एस सी साइंस आ। हाँ जी, दोनों ने बहुत मेहनत करके, पर असी भी उन्होंने बहुत परमात्मा ने कराया, जो कुछ कराया असी तो कौन आ करन वाले। मैं थोनू दसदा एक चीज होर, मैं बहुत छोटा तुहाडे तो बहुत छोटा, पर जिन्नी क मेरी मेरी ते मेरे भाई साहब जी दी नॉलेज है, उन्ना क मैं थोनू दसदा भी ये थोड़े कर्म ने, थोड़े बच्चे जो थोड़े नाल अज रिटर्न थोनू कर रहे ने, ये थोड़े कर्मां दा रिटर्न है, ये होर किसे दा रिटर्न नहीं, ये थोड़े कर्मां दे, जे तुसीं चंगीआं चीज़ां कीतीआं ने उह रिटर्न आ रहीआं ने। हाँ जी, चलो वाहिगुरू दी देण, आपां सही कहने, पर बच्चिआं ने बहुत साडा साथ दित्ता। क्या बात, बच्चिआं ने सानू, आपदे बेटे दा नाम जरूर शेयर करिओ जी। अच्छा हितकार जी, बहुत बहुत धन्यवाद, अपने बच्चे अपने माँ बाप का इस तरीके नाल सत्कार दे रहो, ते हमेशा थोनू परमात्मा उमरां लंबियां देवे ते थोनू एवं तरक्की देवे। थैंक यू सो मच मनजीत जी शेयर करने वास्ते, क्या बात है। बिल्कुल भाई जी, तुसी कुछ कहना चाहोगे? बिल्कुल जी, देखो किन्नी वड्डी गल है जी, जिहड़ी चीजां आपां मेहनत सदका करदे आ ते बच्चे उहदा मुल पाण ते उह डबल ही हो जांदा। क्या बात है, ਤੇ ਜਿਹੜੀ ਖੁਸ਼ੀ ਮਿਲਦੀ ਹੈ ਇਨਸਾਨ ਨੂੰ ਉਸ ਚੀਜ਼ ਨੂੰ ਲੈ ਕੇ, ਤੇ ਕਿੰਨੀ ਵਧੀਆ ਗੱਲ ਹੈ ਜੀ, ਜਿਵੇਂ ਕਿ ਉਹ ਪਹਿਲਾਂ ਵੀ ਸਾਡੇ ਸੇਖੋ ਸਾਹਿਬ ਵੀ ਗੱਲਬਾਤ ਸ਼ੇਅਰ ਕਰਕੇ ਗਏ ਆ, ਵੀ ਜਿਵੇਂ ਹੁਣ ਦੇ ਫਾਦਰ ਸਾਹਿਬ ਨੌਕਰੀ ਕਰਦੇ ਸੀ ਤੇ ਕਹਿੰਦੇ ਮੈਂ ਜੋਬ ਇਹ ਵਾਲੀ ਕਰਵਾਉਣੀ ਹੈ, ਆਪਣੇ ਮਨ ਦੇ ਵਿੱਚ ਇੱਕ ਚੀਜ਼ ਧਾਰ ਲਈ, ਮੈਂ ਬੱਚੇ ਲਈ ਇਹ ਕਰਨਾ, ਮਨ ਵਿੱਚ ਧਾਰਨਾ ਤੇ ਐਕਚੁਅਲ ਦੇ ਵਿੱਚ ਕਰਨ ਦੇ ਵਿੱਚ ਬੜਾ ਫਰਕ ਹੈ ਜੀ, ਤੇ ਜਿਹੜੀ ਐਗਜ਼ਾਮਪਲ ਉਹ ਦੇ ਕੇ ਗਏ ਨੇ, ਤੇ ਵਾਕਈ ਹੀ ਸਲੂਟ ਬਣਦਾ ਹੈ ਇਹੋ ਜਿਹੇ ਮਾਪਿਆਂ ਨੂੰ, ਜੋ ਕਿ ਪੂਰਾ ਸਤਿਕਾਰ ਦੇ ਨਾਲ ਆਪਣੇ ਜੀ ਜਾਣ ਮਿਹਨਤ ਦੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਇਸ ਕਾਬਲ ਬਣਾਉਂਦੇ ਨੇ
ਵੀ ਕੱਲ ਨੂੰ ਮਾਂ ਪਿਓ ਉਸ ਚੀਜ਼ ਦੇ ਉੱਤੇ ਉਹਦਾ ਪ੍ਰਾਊਡ ਫੀਲ ਕਰ ਸਕਣ ਜੀ। ਬਹੁਤ ਵਧੀਆ ਚੀਜ਼ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਚੱਲਦੇ ਜੀ ਅਗਲੀ ਕਾਲ ਦੇ ਵੱਲ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟੇ। ਹਾਂਜੀ, ਥੋੜੀ ਜਿਹੀ ਆਵਾਜ਼ ਰੇਡੀਓ ਦੀ ਘੱਟ ਕਰ ਲਓਗੇ ਜੀ ਪਿੱਛੇ? ਮੈਂ ਵੀ ਕਾਕੇ ਤੇਰੇ ਨਾਲ ਸਟੋਰੀ ਸਾਂਝੀ ਕਰਦੀ। ਹਾਂਜੀ ਹਾਂਜੀ, ਪਲੀਜ਼ ਕਰੀ ਜਾਂਦੇ ਹੋ। ਹਾਂਜੀ ਹਾਂਜੀ, ਪਲੀਜ਼। ਹਾਂ, ਅਸੀਂ ਵੀ ਇੱਕ ਛੋਟੇ ਜਿਹੇ ਪਿੰਡ ਚ ਮੁਕਤਸਰ ਸਾਹਿਬ ਦੇ ਕੋਲੇ ਸੀ। ਹਾਂਜੀ। ਤੇ ਮੇਰੀ ਮੈਰਿਜ ਹੋ ਗਈ 14 ਸਾਲ ਚ। ਹਾਂਜੀ। ਤੇ 14 ਸਾਲ ਚ ਮੈਰਿਜ ਹੋ ਗਈ ਤੇ ਪੰਜ ਬੱਚੇ ਹੋ ਗਏ। ਅੱਛਾ ਜੀ। 20-21 ਸਾਲ ਦੀ ਉਮਰ ਦੇ ਵਿਚ। ਅੱਛਾ ਜੀ। 21ਵੇਂ ਸਾਲ ਚ ਸਰਦਾਰ ਦੀ ਡੈਥ ਹੋ ਗਈ। ਓਹੋ ਹੋ, ਅੱਛਾ ਜੀ, ਸੋਰੀ। ਤੇ ਅਸੀਂ ਸਰਦਾਰ ਸੀ ਜਿਹੜੇ, ਉਹ ਆਪਦੀ ਪਹਿਲੀ ਤਾਂ ਉਹਨਾਂ ਦੀ ਰਾਜਸਥਾਨ ਚ ਸੀ। ਅੱਛਾ ਜੀ। ਤੇ ਅਸੀਂ ਹਿੱਸੇ ਠੇਕੇ ਤੇ ਬਹੁੰਦੇ ਸੀ। ਅੱਛਾ ਜੀ। ਤੇ ਜਦੋਂ ਪੂਰੇ ਹੋ ਗਏ, ਫਿਰ ਹੁਣ ਪਹਿਲੀ ਕਿੱਥੋਂ ਹੋਣੀ ਸੀ ਤੇ ਕਿੱਥੋਂ ਬਹੁਣਾ ਸੀ, ਕੀ ਕਰਨਾ ਸੀ। ਸਹੀ ਗੱਲ। ਤੇ ਮੈਂ ਬੜੀ ਪਰੇਸ਼ਾਨ। ਹਾਂਜੀ। ਫਿਰ ਮੈਂ ਨਾ ਸੋਚਿਆ ਵੀ ਹੁਣ ਕੀ ਕਰਾਂ, ਮਹੀਨਾ ਤਾਂ ਬੈਠੀ ਰੋਂਦੀ ਰਹੀ। ਅੱਛਾ। ਫਿਰ ਮੈਂ, ਸਾਡੇ ਕੋਲ ਇੱਕ PHC ਸੀ। ਅੱਛਾ ਜੀ। ਹੋਸਪਿਟਲ। ਅੱਛਾ ਜੀ। ਮੈਂ ਉੱਥੇ ਗਈ। ਹਾਂਜੀ। ਤੁਰ ਕੇ ਚਲੀ ਗਈ ਨੇੜੇ। ਹਾਂਜੀ। ਮੈਂ ਡਾਕਟਰ ਸਾਹਿਬ ਨੂੰ ਆਖਿਆ ਵੀ ਸਰ ਮੈਨੂੰ ਟ੍ਰੇਨਿੰਗ ਦਿਓ। ਅੱਛਾ ਜੀ। ਜਾਂ ਮੈਨੂੰ ਕਲਾਸ 4 ਹੀ ਲਾ ਲੋ, ਵੀ ਮੇਰੇ ਤਾਂ ਬੱਚਿਆਂ ਦਾ ਮੁਸ਼ਕਿਲ ਹੈ। ਹਾਂਜੀ। ਤੇ ਡਾਕਟਰ ਸਾਹਿਬ ਕਹਿੰਦੇ ਵੀ ਕੋਰਸ ਚੱਲੇ ਨੂੰ ਤਾਂ 3 ਮਹੀਨੇ ਹੋ ਗਏ, ਪਰ ਤੇਰਾ ਨਾਂ ਦੇ ਦਿੰਨੇ ਆ। ਹਾਂਜੀ। ਤੇ ਵੈਸੇ ਤੂੰ ਰੋਜ਼ ਆ ਜਾਇਆ ਕਰਦੇ ਆਪਦਾ, ਤੈਨੂੰ ਇੱਥੇ ਇੱਕ ਬਾਬੇ ਨੇ ਜਾਣਾ ਕੰਮ ਲਾਉਣ, ਉਹਦੀ ਜਗ੍ਹਾ ਤੇ ਸਰਵਿਸ ਦੇ ਦਿੰਨੇ। ਤੇ ਚਲੋ ਮੈਂ ਜਾਣਾ ਸ਼ੁਰੂ ਕਰਤਾ, ਮੇਰੇ ਉਹਨਾਂ ਨੇ ਕੋਰਸ ਚ ਵੀ ਨਾ ਪੁਆ ਤਾ ਏਨਮ ਦੇ ਕੋਰਸ ਚ। ਤੇ ਮੈਂ ਆਪਣਾ ਜਾਣ ਲੱਗ ਗਈ ਉਹ ਬਾਬੇ ਦੀ ਥਾਂ ਤੇ। ਮੈਨੂੰ ਉਦੋਂ 450 ਹੁੰਦੀ ਸੀ ਤਨਖਾਹ। ਅੱਛਾ। ਤੇ 220 ਰੁਪਏ ਦੇਣ ਲੱਗ ਗਏ। ਅੱਛਾ ਜੀ। ਉਹ 220 ਨਾਲ ਵੀ ਚੱਲ ਮੇਰੇ ਘਰ ਦਾ ਨਾ। ਹਾਂਜੀ। ਗੁਜ਼ਾਰਾ ਤੁਰ ਪਿਆ। ਹਾਂਜੀ। ਬੱਚੇ ਸਰਕਾਰੀ ਸਕੂਲ ਚ ਲਾਏ ਵੇ ਲਾ ਤੇ। ਅੱਛਾ। ਤੇ ਰੋਟੀ ਟੁੱਕਦਾ ਉਹਦੇ ਨਾਲ 200 ਨਾਲ ਚੱਲਦਾ ਰਿਹਾ। ਹੌਲੀ ਹੌਲੀ 6-7 ਮਹੀਨਿਆਂ ਬਾਅਦ ਮੇਰਾ ਪੇਪਰ ਹੋ ਗਿਆ। ਮੈਂ ਪਾਸ ਕਰ ਲਿਆ ਤੇ ਪੋਸਟਾਂ ਨਿਕਲ ਆਈਆਂ। ਉਹਨਾਂ ਨੇ ਕਹਿ ਕੇ ਮੈਨੂੰ ਪੋਸਟਾਂ ਅਪਲਾਈ ਕਰਾਤੀਆਂ। ਮੈਨੂੰ ਕੁਦਰਤੀ ਹਰਬੰਸ ਸਿੰਘ ਸਿੱਧੂ ਹੁੰਦੇ ਸੀ ਜੀ ਆਪਣੇ ਉੱਥੇ ਮੰਤਰੀ, ਕੈਬਨਿਟ ਮੰਤਰੀ। ਹਾਂਜੀ। ਉਹ ਮੇਰੇ ਪੇਕਿਆਂ ਤੋਂ ਸੀ। ਅੱਛਾ। ਤੇ ਮੈਨੂੰ ਕਿਸੇ ਨੇ ਦੱਸਿਆ ਵੀ ਉਹ ਤੇ ਚੇਅਰਮੈਨ ਬਣ ਗਏ ਤੇ ਤੂੰ ਉਹਨਾਂ ਨੂੰ ਕਹਿ। ਮੈਂ ਗਈ, ਮੇਰੇ ਪਾਪਾ ਨੇ ਦੱਸਿਆ, ਉਹਨਾਂ ਨੇ ਬਸ ਕਹਿ ਕੇ ਮੈਨੂੰ ਸਰਵਿਸ ਦਵਾਤੀ। ਅੱਛਾ ਜੀ। ਸਰ ਵੇਖ ਲੋ ਵੀ ਪਹਿਲਾਂ ਤਾਂ ਸਾਈਕਲ ਨੀ ਜਾਣਦੀ ਸੀ, ਫਿਰ ਮੈਂ ਸਾਈਕਲ ਸਿੱਖਿਆ, ਪਿੰਡਾਂ ਚ ਮੈਨੂੰ ਨੌਕਰੀ ਮਿਲੀ, ਸਾਈਕਲ ਤੇ ਗਿਆ ਜਾਇਆ ਕਰਾਂ, ਨੌਕਰੀ ਕੀਤੀ। ਅੱਛਾ। ਫਿਰ ਹੌਲੀ ਹੌਲੀ ਸਕੂਟਰੀ ਲੈ ਲਈ, ਹੀਰੋ ਕੁਛ। ਅੱਛਾ ਜੀ। ਹਾਂਜੀ, ਹੀਰੋ ਕੁਛ। ਫਿਰ ਹੀਰੋ ਕੁਛ ਤੋਂ ਬਾਅਦ ਦੂਜੀਆਂ ਆ ਗਈਆਂ। ਅੱਛਾ ਜੀ। ਤੇ ਤੁਸੀਂ ਕੈਨੇਡਾ ਕਦੋਂ ਪਹੁੰਚੇ? ਕੈਨੇਡਾ ਕਦੋਂ ਪਹੁੰਚੇ, ਕਿਵੇਂ ਪਹੁੰਚੇ? ਕੈਨੇਡਾ ਆਈ ਨਾ ਤੇ ਮੈਨੂੰ 7 ਸਾਲ ਹੋਏ ਆ ਜੀ। ਫਿਰ ਮੈਂ ਬੇਟੀ ਵਿਆਹਤੀ ਕੈਨੇਡਾ। ਓ, ਬੱਚੇ ਲੈ ਕੇ। ਬੇਟੀ ਪੜਾ ਲਈ। ਅੱਛਾ। ਪੜਾ ਕੇ ਤੇ ਉਹ ਸਟਾਫ ਨਰਸ ਬਣਾਈ, ਵੱਡਾ ਕਰਕੇ ਮੈਂ ਹੋਮਿਓਪੈਥੀ ਡਾਕਟਰ ਬਣਾਇਆ। ਤੇ ਸਾਰੇ ਬੱਚੇ ਇੱਥੇ ਨੇ ਕੈਨੇਡਾ ਚ? ਨਹੀਂ, ਇੱਥੇ ਤਾਂ ਬਸ ਬੇਟੀ ਆ। ਅੱਛਾ। ਤੇ ਉਹ ਅਜੇ ਇੰਡੀਆ ਹੀ ਆ, ਹੁਣ ਪੋਤਾ ਪੋਤੀ ਆ ਗਏ ਆ। ਅੱਛਾ। ਇੱਕ ਮੁੰਡੇ ਦਾ ਪੋਤਾ ਬੱਚਾ ਆ ਗਿਆ, ਪੋਤਾ ਆ ਗਿਆ, ਇੱਕ ਖੁਦ ਦੀ ਕੁੜੀ ਆ ਗਈ। ਹਾਂ। ਹੌਲੀ ਹੌਲੀ ਆ ਜਾਣਗੇ। ਕਿਵੇਂ ਤੁਸੀਂ, ਤੁਹਾਡਾ ਨਾਮ ਜ਼ਰੂਰ ਸ਼ੇਅਰ ਕਰਿਓ। ਹਾਂ, ਮੇਰਾ ਨਾਮ ਜੀ ਕਰਮਜੀਤ ਕੌਰ ਢਾਲੀਵਾਲ। ਹਾਂਜੀ ਸ਼੍ਰੀਮਤੀ ਕਰਮਜੀਤ। ਹਾਂਜੀ, ਰਿਟਾਇਰ ਹੋਈ ਹੈ। ਅੱਛਾ ਜੀ। ਅੱਛਾ, ਮੈਂ ਇੱਕ ਛੋਟਾ ਜਿਹਾ ਕੁਐਸਚਨ ਹੈ, ਜ਼ਰੂਰ ਤੁਸੀਂ ਆਨਸਰ ਕਰਨਾ, ਵੀ ਤੁਸੀਂ ਬਹੁਤ ਐਕਸਪੀਰੀਅੰਸ ਤੇ ਬਹੁਤ, ਪਰਮਾਤਮਾ ਕਰੇ ਸਾਰਿਆਂ ਵਾਸਤੇ ਚੰਗਾ ਟਾਈਮ ਲੈ ਕੇ ਆਏ, ਕਿਉਂਕਿ ਤੁਹਾਨੂੰ ਪਤਾ ਤੁਸੀਂ ਕਿਹੜੇ ਸੰਘਰਸ਼ ਦੇ ਵਿੱਚੋਂ ਨਿਕਲੇ ਹੋ। ਤੇ ਪਲੀਜ਼ ਥੋੜਾ ਜਿਹਾ, ਕਿਉਂਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ ਨਾ, ਜਾਂ ਅਸੀਂ ਵੀ ਸਾਰੇ ਹੈਗੇ ਆ, ਅਸੀਂ ਬੜਾ ਜਲਦੀ ਡਰ ਜਾਂਦੇ ਹਾਂ, ਜਿਹੜਾ ਜਦੋਂ ਕੋਈ ਸਾਡੇ ਤੇ ਆ ਜਾਂਦੇ ਘਬਰਾ ਜਾਂਦੇ ਆ। ਥੋੜਾ ਜਿਹਾ ਜ਼ਰੂਰ ਦੱਸੋ ਸਾਡੀ ਅੱਜ ਦੀ ਜਨਰੇਸ਼ਨ ਨੂੰ ਵੀ ਜ਼ਿੰਦਗੀ ਦੇ ਵਿੱਚ ਕਿਵੇਂ ਗੁਜ਼ਰਨਾ ਚਾਹੀਦਾ, ਜਿਹੋ ਜਿਹਾ ਮਰਜ਼ੀ ਪੜਾਓ ਆਵੇ। ਹਾਂ, ਪਤਾ ਕੀ ਹੈ ਜੀ, ਬੱਚੇ ਇਹਨਾਂ ਨੂੰ, ਬੱਚਿਆਂ ਨੂੰ ਪਤਾ ਹੀ ਨੀ ਇਹਨਾਂ ਦੀ, ਜਿਹੜੇ ਪਾਲਣ ਪੋਸ਼ਣ ਆਪਾਂ ਕਰਦੇ ਆ ਨਾ, ਇਹਨਾਂ ਨੂੰ ਆਪਾਂ ਤੱਤੀ ਵਾਹ ਨੀ ਲੱਗਣ ਦਿੰਦੇ। ਹਾਂਜੀ ਹਾਂਜੀ। ਇਹਨਾਂ ਨੂੰ ਪਤਾ ਹੀ ਨੀ ਵੀ ਕੀ ਜ਼ਿੰਦਗੀ ਹੈ। ਸਹੀ ਗੱਲ ਹੈ। ਤੇ ਇਹ ਇਸ ਕਰਕੇ ਇਹਨਾਂ ਨੂੰ ਜਦੋਂ ਤੋਂ ਇਹ ਉੱਠਣ, ਉਦੋਂ ਤੋਂ ਇਹਨਾਂ ਨੂੰ ਥੋੜਾ ਬਹੁਤਾ ਕੰਮ ਨਾਲ ਕਰਾਉਣਾ ਚਾਹੀਦਾ। ਕਿਆ ਬਾਤ ਹੈ। ਉਸ ਕੰਮ ਦੇ ਨਾਲ ਹੁਣ ਮੇਰੇ ਬੱਚੇ ਸੀ ਮੇਰੇ ਨਾਲ, ਅਸੀਂ ਕੀ ਕਰਦੇ ਸੀ, ਪਸ਼ੂ ਰੱਖੇ ਹੁੰਦੇ ਸੀ, 4 ਮੱਝਾਂ ਹੁੰਦੀਆਂ ਸੀ। ਹਾਂਜੀ। ਮੈਂ ਸਕੂਲੋਂ ਆ ਕੇ ਉਹਨਾਂ ਨੂੰ ਕਹਿੰਦੀ ਸੀ, ਜਾਓ ਗੱਡਾ ਘਾਹ ਦਾ ਪੱਟ ਕੇ ਲਿਓ। ਕਿਆ ਬਾਤ ਹੈ।
ਕਿਆ ਬਾਤ ਉਹ ਗੱਡਾ ਘਾੜਾ ਵੱਢ ਕੇ ਲਿਆਉਂਦੇ ਸੀ ਅਸੀਂ ਘਰੇ ਮਾਵਾਂ ਧੀਆਂ ਉਹਨਾਂ ਨੂੰ ਕੁਤਰ ਕੇ ਪਾਉਂਦੀਆਂ ਸੀ ਕੁਚੋਲੀਆਂ ਸੀ ਤੇ ਅਸੀਂ ਵਧੀਆ ਜਰੂਰੀ ਨਹੀਂ ਪੀ ਉਹਦੇ ਲਈ ਕੋਈ ਔਖੀ ਚੀਜ਼ ਹੋਵੇ ਕੋਈ ਦਿਮਾਗੀ ਚੀਜ਼ ਵੀ ਹੋ ਸਕਦੀ ਹੈ ਪਿਛਲੇ ਐਪੀਸੋਡ ਦੀ ਗੱਲ ਹੈ ਜੀ ਸ਼ੋਅ ਦੇ ਵਿੱਚ ਕਿਸੇ ਨੇ ਕਿਹਾ ਸੀ ਵੀ ਜਦੋਂ ਮੈਂ 11ਵੀਂ ਦੇ ਵਿੱਚ ਸੀ ਤੇ ਫਾਦਰ ਮੈਨੂੰ ਆਪਣੀ ਸਾਰੀ ਇਨਕਮ ਘਰ ਲਿਆ ਕੇ ਦਿੰਦੇ ਸੀ ਤੇ ਕਹਿੰਦੇ ਸੀ ਘਰ ਦਾ ਗੁਜ਼ਾਰਾ ਕਰ ਖਰਚਾ ਚਲਾ ਸਹੀ ਗੱਲ ਕਹਿੰਦਾ ਉਹਨਾਂ ਦੀ ਜਿਹੜੀ ਸੋਚ ਸਦਕਾ ਮੈਂ ਬੜਾ ਕੁਛ ਸਿੱਖਿਆ ਤੇ ਇੱਥੇ ਜਦੋਂ ਮੈਂ ਆਇਆ ਤੇ ਥੋੜੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ ਵੀ ਘਰ ਲੈ ਲਿਆ ਇਹ ਚੀਜ਼ਾਂ ਸਾਰੀਆਂ ਉਹੀ ਨੇ ਜੀ ਇਕੱਲੀ ਇੱਕ ਔਖਾ ਕੰਮ ਦੇ ਕੇ ਸਿਰਫ ਸਰੀਰ ਪੱਖੋਂ ਨੀ ਦਿਮਾਗੀ ਪੱਖੋਂ ਵੀ ਇਹ ਸਾਡੇ ਉੱਤੇ ਆ ਅਸੀਂ ਇਹਨਾਂ ਨੂੰ ਕਿਵੇਂ ਦੀ ਭੱਠੀ ਦੇ ਵਿੱਚ ਧੱਕਦੇ ਹਾਂ ਤੇ ਉਹ ਜਿਹੜਾ ਵਧੀਆ ਆਕਾਰ ਲੈ ਕੇ ਬਾਹਰ ਆਉਣ ਤੇ ਆਪਣਾ ਨਾਮ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਦੀ ਕੀ ਬਾਤ ਹੈ ਬਿਲਕੁਲ ਜੀ ਚੱਲਦੇ ਹਾਂ ਅਗਲੀ ਕਾਲ ਦੇ ਵੱਲ ਹੈਲੋ ਸਤਿ ਸ਼੍ਰੀ ਅਕਾਲ ਜੀ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਹਾਂਜੀ ਕੀ ਹਾਲ ਚਾਲ ਜੀ ਠੀਕ ਹੈ ਜੀ ਭਾਜੀ ਮੈਂ ਹਰਪ੍ਰੀਤ ਬੋਲਦਾ ਮੇਰਾ ਖਾਸ ਕਰਕੇ ਮੈਂ ਤਾਂ ਆਪਣੀ ਦੋਨੋਂ ਸਟੋਰੀ ਸ਼ੇਅਰ ਕਰਨੀ ਛੋਟੀ ਜੀ ਹਾਂਜੀ ਪਰ ਮੇਰਾ ਮੈਸੇਜ ਵੀ ਹੈ ਖਾਸ ਕਰਕੇ ਆਪਣੇ ਸਟੂਡੈਂਟ ਵੀਰਾਂ ਨੂੰ ਹਾਂਜੀ ਮੈਂ ਭਾਜੀ ਸਟੂਡੈਂਟ ਹੀ ਆਇਆ ਸੀਗਾ 2015 ਚ ਜੀ ਅੱਛਾ ਜੀ ਤੇ ਹੁਣ ਮੈਂ ਪੁਲਿਸ ਅਫਸਰ ਆ ਇੱਥੇ ਵਾਟਰਲੂ ਦੇ ਵਿੱਚ ਅੱਛਾ ਕੀ ਬਾਤ ਹੈ ਓਕੇ ਓਕੇ ਹਰਪ੍ਰੀਤ ਜੀ ਥੋੜਾ ਨੰਬਰ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਸਾਡੇ ਕੋਲ ਇੱਕ ਮੈਸੇਜ ਆਇਆ ਵੀ ਉਹਨਾਂ ਨੂੰ ਨਾ ਥੋੜਾ ਜਿਹਾ ਪੁਲਿਸ ਦੇ ਬਾਰੇ ਜਾਣਕਾਰੀ ਚਾਹੀਦੀ ਆ ਉਹ ਪੁਲਿਸ ਦੀ ਤਿਆਰੀ ਕਰ ਰਹੇ ਨੇ ਥੋੜਾ ਨੰਬਰ ਜ਼ਰੂਰ ਸ਼ੇਅਰ ਕਰੋ ਹਾਂਜੀ ਭਾਜੀ 4162091010 ਨੰਬਰ ਹੈ ਮੇਰਾ ਇੱਕ ਮਿੰਟ ਭਾਜੀ ਹੌਲੀ ਅਸੀਂ ਬਾਲੇ ਸਲੋ ਆ ਹਾਂਜੀ 4162091010010 ਠੀਕ ਹੈ ਭਾਜੀ ਹਾਂਜੀ ਪਲੀਜ਼ ਹੁਣ ਸ਼ੇਅਰ ਕਰੋ ਹਾਂਜੀ ਤੇ ਮਤਲਬ ਮੇਰਾ ਇਹੀ ਮੈਸੇਜ ਆ ਆਪਣੇ ਸਟੂਡੈਂਟ ਵੀਰਾਂ ਨੂੰ ਕਿ ਆਪਣੇ ਮਿਹਨਤ ਕਰੋ ਕੈਨੇਡਾ ਚ ਬਹੁਤ ਕੁਛ ਆ ਮਿਲਣ ਨੂੰ ਹਨਾ ਬਹੁਤ ਓਪਰਚੁਨਿਟੀ ਆ ਤੇ ਪੁੱਟੇ ਦਿੱਤੇ ਕੰਮਾਂ ਚ ਪੈ ਕੇ ਤੇ ਆਪਾਂ ਨਾ ਤੇ ਆਪਣੀ ਕਮਿਊਨਿਟੀ ਨੂੰ ਬਦਨਾਮ ਕਰੀਏ ਤੇ ਨਾ ਹੀ ਆਪਣੀ ਜ਼ਿੰਦਗੀ ਖਰਾਬ ਕਰੀਏ ਕੀ ਬਾਤ ਹੈ ਕੀ ਬਾਤ ਤੇ ਮੈਂ ਵੀ ਆਪਣੇ ਮਤਲਬ ਕੋਈ ਜ਼ਿਆਦਾ ਵੱਡੇ ਸ਼ਹਿਰਾਂ ਮੈਂ ਪਿੰਡ ਚ ਹੀ ਆਇਆ ਜੀ ਗੁਰਦਾਸਪੁਰ ਜ਼ਿਲ੍ਹਾ ਮੇਰਾ ਅੱਛਾ ਜੀ ਤੇ ਪਿੰਡ ਦਾ ਹੀ ਮੈਂ ਰਹਿਣ ਵਾਲਾ ਆ ਤੇ ਇੱਕ ਮਿੰਟ ਹੋਲਡ ਹਾਂਜੀ ਮਿੱਤਰੋ ਮੈਂ ਦੱਸਣਾ ਚਾਹੁੰਦਾ ਜਿਵੇਂ ਹਰਪ੍ਰੀਤ ਬਾਈ ਜੀ ਗੱਲਾਂ ਬਾਤਾਂ ਕਰ ਰਹੇ ਨੇ ਬਿਲਕੁਲ ਮਿੱਤਰੋ ਮੈਂ ਇਸ ਚੀਜ਼ ਨਾਲ ਐਗਰੀ ਕਰਦਾ ਅਸੀਂ ਆਪ ਡਿਸਾਈਡ ਕਰਨਾ ਅਸੀਂ ਕੀ ਬਣਨਾ ਅਸੀਂ ਆਪ ਸੋਚਣਾ ਅਸੀਂ ਕੀ ਬਣਨਾ ਅਸੀਂ ਸੋਚਣਾ ਵੀ ਅਸੀਂ ਉਰੇ ਆ ਕੇ ਸਿਰਫ ਪੈਸਾ ਕਮਾਉਣਾ ਜਾਂ ਇੱਕ ਲੈਵਲ ਕਮਾਉਣਾ ਤੇ ਹਰਪ੍ਰੀਤ ਬਾਈ ਜੀ ਨੇ ਉਹ ਐਗਜ਼ਾਮਪਲ ਦਿੱਤੀ ਹੈ ਵੀ ਮੈਂ ਲੈਵਲ ਕਮਾਇਆ ਪੈਸਾ ਤਾਂ ਸਾਡੇ ਮੰਗਰੀ ਆਊਗਾ ਤੁਰਦਾ ਹੋਇਆ ਕੀ ਬਾਤ ਹੈ ਹਾਂਜੀ ਹਰਪ੍ਰੀਤ ਜੀ ਭਾਜੀ ਆਪਣਾ ਜੇ ਕਿਸੇ ਨੂੰ ਮਤਲਬ ਮੈਂ ਜਿੱਦਾਂ ਹੁਣ ਨੰਬਰ ਸ਼ੇਅਰ ਕੀਤਾ ਮੈਂ ਕੋਈ ਇਹਨੂੰ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਕੁਛ ਵੀ ਚਾਹੀਦਾ ਹੈ ਨਾ ਹਾਂਜੀ ਤੇ ਮੈਨੂੰ ਕੰਟੈਕਟ ਕਰ ਸਕਦਾ ਪਰ ਇਹ ਹੈ ਕਿ ਇੱਦਾਂ ਆਪਾਂ ਆਪਣੀ ਕਮਿਊਨਿਟੀ ਜ਼ਿਆਦਾ ਇਹ ਸੋਚਦਾ ਕਿ ਆਪਾਂ ਨੂੰ ਕਿੱਥੇ ਰੱਖਦੇ ਆ ਇਹ ਹੈ ਉਹ ਹੈ ਨਾ ਮੈਨੂੰ ਵੀ ਜਦੋਂ ਮੈਂ ਟਰਾਈ ਕਰਦਾ ਸੀਗਾ ਤੇ ਮੈਨੂੰ ਬਹੁਤ ਇਹ ਸੁਣਨ ਨੂੰ ਮਿਲਦਾ ਸੀ ਕਿ ਨੈਗੇਟਿਵਿਟੀ ਕਿ ਆਪਾਂ ਨੂੰ ਕਿੱਥੇ ਰੱਖਦੇ ਆ ਇੱਦਾਂ ਆਪਾਂ ਬਿਲਕੁਲ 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 ਤੇ ਹੁਣ ਦੇਖੋ ਭਾਜੀ ਮੈਂ ਵਾਟਰਲੂ ਦੇ ਵਿੱਚ ਆ ਤੇ ਇੱਥੇ ਮੈਂ ਇਕੱਲਾ ਹੀ ਪੰਜਾਬੀ ਆ ਬਾਕੀ ਸਾਰੇ ਆਪਣੇ ਹਨਾ ਇੱਧਰ ਦੀ ਗੋਰੇ ਕਮਿਊਨਿਟੀ ਆ ਤੇ ਆਪਾਂ ਨੂੰ ਇੱਦਾਂ ਦੀ ਨੈਗੇਟਿਵਿਟੀ ਸੋਚ ਕੇ ਤੇ ਬਿਲਕੁਲ ਆਪਣਾ ਜਿਹੜਾ ਗੋਲ ਆ ਪਿੱਛੇ ਹਟਣਾ ਨਹੀਂ ਚਾਹੀਦਾ ਕੀ ਬਾਤ ਹੈ ਤੇ ਬਿਲਕੁਲ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਮੈਨੂੰ ਕੰਟੈਕਟ ਕਰ ਸਕਦਾ ਤੇ ਆਪਣਾ ਸਾਰਿਆਂ ਨੂੰ ਮਿਹਨਤ ਮੈਂ ਸਟੂਡੈਂਟ ਵੀਰਾਂ ਨੂੰ ਖਾਸ ਕਰਕੇ ਕਹੂੰਗਾ ਕਿ ਆਪਣੀ ਮਿਹਨਤ ਕਰੋ ਪੁੱਠੇ ਸਿੱਧੇ ਕੰਮਾਂ ਚ ਨਾ ਪਵੋ ਕਿਉਂਕਿ ਇੱਕ ਤਾਂ ਤੁਹਾਡਾ ਰੈਕਡ ਖਰਾਬ ਹੋ ਗਿਆ ਕੈਨੇਡਾ ਵਰਗੀ ਕੰਟਰੀ ਚ ਤੁਹਾਨੂੰ ਮੁੜ ਕੇ ਨਾ ਕੋਈ ਚਾਹੀਦੀ ਜੋਬ ਮਿਲਣੀ ਨਾ ਕੁਛ ਮਿਲਣਾ ਹੈ ਸਹੀ ਗੱਲ ਹੈ ਨਾ ਤੇ ਪਿੱਛੇ ਇੰਨੇ ਪੈਸੇ ਭਰ ਕੇ ਆਏ ਆ ਤੇ ਆਪਾਂ ਮਿਹਨਤ ਕਰੀਏ ਕੀ ਬਾਤ ਹੈ ਨੈਗੇਟਿਵਿਟੀ ਛੱਡ ਕੇ ਤੇ ਸਾਰੇ ਹਨਾ ਆਪਣਾ ਮਾਂ ਪਿਓ ਦਾ ਨਾਂ ਰੋਸ਼ਨ ਕਰੀਏ ਕੀ ਬਾਤ ਹੈ ਹਰਪ੍ਰੀਤ ਜੀ ਮੈਂ ਸਲਿਊਟ ਕਰਦਾ ਤੁਹਾਡੀ ਸੋਚ ਨੂੰ ਕਿਉਂਕਿ ਮਿੱਤਰੋ ਇਹੀ ਚੀਜ਼ਾਂ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਘਰੋਂ ਆਉਂਦੇ ਹਾਂ ਅਸੀਂ ਸਿਰਫ ਸੋਚਦੇ ਹਾਂ ਵੀ ਜੈ ਜੀ ਕੈਨੇਡਾ ਪੈਰ ਲਵਾ ਦਿਉ ਮੈਨੂੰ ਜੋ ਕਿ ਯਾਦ ਆ ਜਾਂਦਾ ਵੀ ਉਹ ਜਦੋਂ ਕੰਸਲਟੈਂਟ ਨੇ ਪੁੱਛਿਆ ਕਿਸੇ ਨੂੰ ਵੀ ਜੀ ਕਿੰਨੀ ਦੇਰ ਲਈ ਜਾਣਾ ਉਹ ਕਹਿੰਦਾ ਜੀ ਬਸ 5 ਮਿੰਟ ਦਾ ਵੀਜ਼ਾ ਲਵਾ ਦਿਓ ਟੋਰਾਂਟੋ ਤੋਂ ਸੀਗੀਆਂ 2-3 ਕੀ ਬਾਤ ਹੈ ਕੀ ਬਾਤ ਹੈ ਬਿਲਕੁਲ ਬਾਈ ਜੀ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਬੜੀ ਵਧੀਆ ਗੱਲ ਹੈ ਤੇ ਮਾਫੀ ਮੰਗਣਾ ਚਾਹਾਂਗੇ ਜੀ ਸਰੋਤਿਆਂ ਤੋਂ ਥੋੜੀ ਜਿਹੀ ਗੱਲ ਦੇ ਵਿੱਚ ਸਟੇਸ਼ਨ ਆਈਡੀ ਤੇ ਹੋ ਗਈ ਸੀ ਤੇ ਗੱਲ ਥੋੜਾ ਕਮਿਊਨੀਕੇਸ਼ਨ ਹੋ ਨਹੀਂ ਸਕੀ ਹਾਂਜੀ ਤੇ ਬੜਾ ਵਧੀਆ ਇੱਕ ਜਿਹੜਾ ਆਪਾਂ ਗੱਲਬਾਤ ਕਰੀ ਬੜਾ ਵਧੀਆ ਪੁਆਇੰਟ ਰੱਖਿਆ ਜੀ ਹਾਂਜੀ ਤੇ ਇਹ ਜਿਹੜਾ ਪੁਆਇੰਟ ਹੈ ਸਾਨੂੰ ਵਿਚਾਰਨਾ ਜ਼ਰੂਰ ਚਾਹੀਦਾ
ਕਿਉਂਕਿ ਹੁੰਦਾ ਕੀ ਹੈ ਕਿ ਜਦੋਂ ਅਸੀਂ ਬਾਹਰ ਆਉਂਦੇ ਹਾਂ ਤੇ ਅਸੀਂ ਜ਼ਿਆਦਾਤਰ ਕੀ ਕਰਦੇ ਹਾਂ, ਅਸੀਂ ਬਾਕੀਆਂ ਦੀਆਂ ਸਲਾਹਾਂ ਜ਼ਰੂਰ ਲੈਂਦੇ ਹਾਂ, ਹਰ ਇੱਕ ਗੱਲ ਨੂੰ ਪੁੱਛਦੇ ਹਾਂ ਤੇ ਉਹਨਾਂ ਦੇ ਮੁਤਾਬਿਕ ਹੀ ਚੱਲਦੇ ਹਾਂ ਤੇ ਬੜੀ ਲੋੜ ਹੈ ਜੀ ਸਾਨੂੰ ਡੱਬੇ ਤੋਂ ਬਾਹਰ ਸੋਚਣ ਦੀ, ਆਊਟ ਆਫ ਦੀ ਬੋਕਸ। ਸਹੀ ਗੱਲ, ਕਿਉਂਕਿ ਇਹ ਜਿੱਥੇ ਆਪਾਂ ਰਹਿੰਦੇ ਹਾਂ ਘਰ ਦੀ ਵੀ ਕਿਸੇ ਬੰਦੇ ਦੀ ਘਰ ਦੀ ਇੱਕ ਲਿਮਿਟਿਡ ਸੋਚ ਹੋਏਗੀ, ਜਿਹੜਾ ਨਾਲ ਦਾ ਗਵਾਂਢੀ ਘਰ ਹੋਏਗਾ ਉਹਦੀ ਸੋਚ ਥੋੜੀ ਵੱਖਰੀ ਹੋਏਗੀ ਤੇ ਇਹ ਸੋਚ ਆਪਾਂ ਜ਼ਰੂਰ ਕਿਸੇ ਦੀ ਰਾਏ ਜ਼ਰੂਰ ਲਈਏ ਪਰ ਆਪਣੇ ਹਿਸਾਬ ਨਾਲ ਜਿਹੜੇ ਅਸੀਂ ਆਪਣੇ ਸੋਰਸ ਵੀ ਚੈੱਕ ਕਰ ਸਕੀਏ, ਕੋਈ ਓਫੀਸ਼ੀਅਲ ਵੈਬਸਾਈਟ ਤੇ ਜਾ ਕੇ ਜਿਵੇਂ ਕਿ ਹੁਣ ਕੋਈ ਪੁਲਿਸ ਦੀ ਜੋਬ ਤੁਸੀਂ ਕਰਨੀ ਹੈ ਤੇ ਉਹਨਾਂ ਦੀ ਵੈਬਸਾਈਟ ਜਾ ਕੇ ਦੇਖੋ ਵੀ ਅਸੀਂ ਕੀ ਕਰ ਸਕਦੇ ਹਾਂ, ਉਹ ਸਾਡੇ ਕੋਲ ਕੀ ਮੰਗ ਰਹੇ ਨੇ। ਕੀ ਬਾਤ ਹੈ, ਤੇ ਬੜਾ ਕੁਛ ਹੈ ਜੀ। ਕਈ ਵਾਰ ਆਪਾਂ ਜਦੋਂ ਸਟੂਡੈਂਟ ਦੀ ਗੱਲ ਚੱਲਦੀ ਸੀ ਤੇ ਆਪਾਂ ਆਉਂਦੇ ਹਾਂ ਜੀ, ਉਹ ਕਹਿੰਦੇ ਜੀ ਵੀ ਹੁਣ ਯਾਰ ਵੀ ਸਟੱਡੀ ਅਸੀਂ ਇਹ ਕਰਦੇ ਹਾਂ ਵੀ ਸਾਡਾ ਤਾਂ ਪੈਸਾ ਦੇ ਕੇ ਹੀ ਕੰਮ ਹੋਣਾ ਪੱਕਿਆਂ ਵਾਲਾ, ਇਹ ਗੱਲ ਬਿਲਕੁਲ ਗਲਤ ਹੈ ਜੀ। ਸਹੀ ਗੱਲ, ਤੁਸੀਂ ਆਪਣੇ ਹਿਸਾਬ ਨੂੰ ਆਪਣੇ ਕੈਰੀਅਰ ਨੂੰ ਜਿਹੜੀ ਤੁਸੀਂ ਸਟੱਡੀ ਲੈ ਕੇ ਆਏ ਹੋ ਉਸ ਹਿਸਾਬ ਦੀ ਜ਼ਰੂਰ ਜੋਬ ਲੱਭੋ ਜੀ। ਬਿਲਕੁਲ, ਜੋਬ ਲੱਭਣੀ ਬੜੀ ਜ਼ਰੂਰੀ ਹੈ। ਜੋਬ ਜੇ ਮਿਲ ਗਈ ਸੇਮ ਸਟੱਡੀ ਦੇ ਨਾਲ ਰਿਲੇਟਡ, ਕਿਆ ਬਾਤ, ਤੁਹਾਡਾ ਜਿਹੜਾ ਕੈਰੀਅਰ ਹੈ ਅੱਗੇ ਉਹ ਬੜਾ ਕੁਛ ਵੱਧ ਸਕਦਾ ਜੀ। ਉਹਦੇ ਵਿੱਚ ਸੇਮ ਐਕਸਪੀਰੀਅੰਸ ਲੈ ਕੇ ਤੁਸੀਂ ਕੱਲ ਨੂੰ ਪੱਕੇ ਵੀ ਹੋਣਾ ਤੇ ਉਹੀ ਐਕਸਪੀਰੀਅੰਸ ਤੁਹਾਡੀ ਜੋਬ ਗਰੋਥ ਦੇ ਵਿੱਚ ਵੀ ਬੜਾ ਫਾਇਦੇਮੰਦ ਸਾਬਤ ਹੋਣਾ ਜੀ। ਤੇ ਸਲਾਹ ਜ਼ਰੂਰ ਲੈ ਲਿਆ ਕਰੋ ਕਿਸੇ ਵੀ ਕੰਸਲਟੈਂਟ ਤੋਂ, ਲਾਇਰ ਤੋਂ, ਬੜੀ ਜ਼ਰੂਰੀ ਹੈ। ਇੱਕ ਵਾਰ ਸਾਨੂੰ ਪਤਾ ਹੋਵੇ ਅਸੀਂ ਬਾਹਰ ਆਏ ਹਾਂ ਤੇ ਅਸੀਂ ਕਿਹੜੇ ਰਾਹ ਤੇ ਜਾਣਾ। ਸਹੀ ਗੱਲ, ਬਹੁਤ ਜ਼ਰੂਰੀ ਹੈ। ਅਸੀਂ ਇੰਡੀਆ ਤੋਂ ਆਉਂਦੇ ਹਾਂ, ਸਾਨੂੰ ਹੁੰਦਾ ਵੀ ਅਸੀਂ 2 ਸਾਲ ਦੀ ਸਟੱਡੀ ਕਰਨੀ ਹੈ ਤੇ ਫਿਰ ਪੱਕੇ ਹੋ ਜਾਣਾ। ਸਹੀ ਗੱਲ ਹੈ। ਪਰ ਜੇ ਆਪਾਂ ਪੁੱਛਦੇ ਹਾਂ ਜੀ ਪੱਕੇ ਕਿੱਦਾਂ ਹੋਵੋਗੇ, ਕਿਹੜੀ ਜੋਬ ਚਾਹੀਦੀ ਹੈ, ਕਿੰਨੇ ਡਾਲਰ ਜੋਬ ਹੋਣੀ ਚਾਹੀਦੀ ਹੈ, ਉਹ ਚੀਜ਼ਾਂ ਦਾ ਸਾਨੂੰ ਨਹੀਂ ਪਤਾ ਹੁੰਦਾ। ਪਰ ਤੁਸੀਂ ਇਹ ਚੀਜ਼ ਸਲਾਹ ਜ਼ਰੂਰ ਲਓ ਤਾਂ ਕਿ ਤੁਹਾਨੂੰ ਕੱਲ ਨੂੰ ਪਤਾ ਹੋਵੇ ਵੀ ਅਸੀਂ ਕਿਹੜੇ ਰਾਹ ਜਾਣਾ। ਜੇ ਪਹਿਲਾਂ ਹੀ ਪਤਾ ਲੱਗ ਗਿਆ, ਜਿਹੜਾ ਟਾਈਮ ਅਸੀਂ ਨਹੀਂ ਗਵਾਵਾਂਗੇ ਕੋਈ ਬੇਕਾਰ ਦਾ ਟਾਈਮ, ਤੇ ਉਹ ਟਾਈਮ ਨੂੰ ਅਸੀਂ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਸਹੀ ਗੱਲ ਹੈ। ਚਲਦੇ ਆ ਅਗਲੀ ਕਾਲ ਦੇ ਵੱਲ। ਹੈਲੋ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਰ, ਦੋਨਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਹੈਪੀ ਨਿਊ ਇਅਰ। ਸਤਿ ਸ੍ਰੀ ਅਕਾਲ ਜੀ, ਹੈਪੀ ਨਿਊ ਇਅਰ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਮੈਂ ਐਕਸਪੀਰੀਅੰਸ ਬਾਅਦ ਚ ਦੱਸਦਾ, ਪਹਿਲਾਂ ਮੈਂ ਉਹ ਜਿਹੜੇ ਬੱਚੇ ਹੌਸਲਾ ਛੱਡ ਜਾਂਦੇ ਉਹਨਾਂ ਵਾਸਤੇ ਕੋਈ ਕਥਾ ਕਹਿਣੀ ਆ। ਹਾਂਜੀ ਪਲੀਜ਼ ਸਰ। ਇੱਕ ਫਿਕਰਾ ਮੈਂ ਬੋਲਣ ਲੱਗਿਆ ਉਸ ਸਮੇਂ ਜਾਣਾ ਕਿ ਮਨੀ ਇਜ ਫਾਰ ਯੂ, ਯੂ ਆਰ ਨਾਟ ਫਾਰ ਮਨੀ। ਕੀ ਬਾਤ ਹੈ, ਠੀਕ ਹੈ। ਕੋਈ ਚੀਜ਼ ਨੈਗੇਟਿਵ ਦੇਣ ਚ ਰੱਖਣੀ ਹੀ ਨਹੀਂ। ਸਹੀ ਗੱਲ, ਨੈਗੇਟਿਵ ਆ ਗਿਆ ਤੇ ਸਮਝ ਲਓ ਤੁਸੀਂ ਫਿਰ ਬਿਲਕੁਲ ਇਹ ਬੇਬੀ ਦੀ ਤਰ੍ਹਾਂ ਬਣ ਜਾਣਾ, ਕਿਸੇ ਵੀ ਸਹਾਰੇ ਤੇ ਚੱਲਣਾ, ਠੀਕ ਹੈ। ਨੈਗੇਟਿਵ ਹੈ ਹੀ ਨੀ ਲਾਈਫ। ਸਹੀ ਗੱਲ, ਠੀਕ ਹੈ। ਹਰ ਚੀਜ਼ ਤੁਹਾਡੇ ਹੱਥ ਆ ਤੇ ਤੁਸੀਂ ਉਹਨੂੰ ਹਾਸਲ ਕਰ ਸਕਦੇ ਆ, ਬਿਲਕੁਲ ਸਾਹਮਣੇ ਆ ਤੁਹਾਡੇ। ਸਹੀ ਗੱਲ, ਹਾਂਜੀ। ਭਾਵੇਂ ਉਹ ਐਜੂਕੇਸ਼ਨ ਹੈ, ਕੰਮ ਹੈ, ਬਿਜ਼ਨਸ ਹੈ, ਕੁਛ ਵੀ ਆ, ਸਾਹਮਣੇ ਪਿਆ, ਫਿਰ ਹੱਥ ਵਧਾਉਣਾ ਤੇ ਲੈ ਲੈਣੀ। ਸਹੀ ਗੱਲ ਹੈ। ਤੇ ਉਹ ਕੀ ਹੈ ਕਿ ਅਸੀਂ ਹੌਸਲਾ ਕਿੱਦਾਂ ਹਟਦੇ ਆ ਕਿ ਸਾਡੇ ਇਰਦ ਗਿਰਦ ਜਿਹੜੀ ਕਮਿਊਨਿਟੀ ਹੈ, ਜਿਹੜੀ ਕਮਿਊਨੀਕੇਸ਼ਨ ਹੈ ਨਾ ਸਾਡੀ, ਉਹ ਪੀਕ ਹੈਗੀ ਆ। ਅਸੀਂ ਜਦੋਂ ਕੋਈ ਮਿਸਾਲ, ਮੈਂ ਆਪਣੇ ਬੱਚੇ ਨੂੰ ਕਹਿੰਦਾ ਕੋਰਸ ਕਰ ਲਾ, ਉਹ ਕੋਰਸ ਕਰ ਰਿਹਾ, ਜਾਂ ਉਹ ਆਪ ਕਰਨਾ ਚਾਹੁੰਦਾ ਕਿ ਮੈਂ ਕੋਰਸ ਕਰ ਲਾ, ਦੂਸਰੇ ਦੋਸਤ ਉਹਨੂੰ ਕਹਿੰਦੇ ਨੇ ਕਿ ਨਹੀਂ ਯਾਰ ਬਹੁਤ ਔਖਾ ਤੇ ਇੰਜ ਤੇ ਇੰਜ ਹੋ ਗਿਆ। ਜਿਵੇਂ ਬਿਮਾਰ ਬੰਦੇ ਨੂੰ ਅਸੀਂ ਪੁੱਛਣ ਜਾਂਦੇ ਹਾਂ ਹਸਪਤਾਲ, ਪਹਿਲਾਂ ਆਪਣੀਆਂ ਆਰਾਮ ਕਹਾਣੀਆਂ ਸੁਣਾਉਂਦੇ ਹਾਂ, ਹਾਂਜੀ ਹਾਂਜੀ, ਫਲਾਨਾ ਮਰ ਗਿਆ, ਉਹ ਇੰਜ ਹੋ ਗਿਆ, ਜੇ ਉਹ ਭਾਈ ਉਹ ਤਾਂ ਆਪ ਹੀ ਹਸਪਤਾਲ ਪਿਆ, ਤੁਸੀਂ ਉਹਨੂੰ ਮਰੇ ਦੀਆਂ ਕਹਾਣੀਆਂ ਕਿਉਂ ਸੁਣਾਉਂਦੇ? ਚੰਗੀ ਤਰ੍ਹਾਂ ਲੱਗ ਕੇ ਉਹਦਾ ਹੌਸਲਾ ਵਧੇ, ਉਹ ਜਿੰਦਾ ਰਹਿਣ ਦੀ ਉਮੀਦ ਉਹਦੇ ਚ ਪੈਦਾ ਕਰੋ। ਕੀ ਬਾਤ ਹੈ, ਕੀ ਬਾਤ ਹੈ ਸਰ, ਤੁਹਾਡਾ ਨਾਮ ਜਰੂਰ ਸ਼ੇਅਰ ਕਰਨਾ। ਚੰਗੀਆਂ ਗੱਲਾਂ ਪ੍ਰਤੀ ਉਹ ਅਰਧ ਗਿਰਦ ਤਾਂ ਨੈਗੇਟਿਵਿਟੀ ਤੇ ਜਿਹੜੀ ਆਉਣੀ ਹੈ ਉਹ ਤਾਂ ਆ ਹੀ ਸਕਦੀ, ਕਿਤੋਂ ਵੀ ਆ ਸਕਦੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਸਰ ਸਾਡੇ ਨਾਲ। ਹਾਂਜੀ, ਮੇਰਾ ਐਕਸਪੀਰੀਅੰਸ ਜੀ, ਹਾਂਜੀ, ਮੈਂ ਪਿੰਡ ਦਾ ਰਹਿਣ ਵਾਲਾ, ਹਾਂਜੀ, ਮੇਰੇ ਮਾਂ ਪਿਓ ਏਡੇ ਕੋਈ ਖਾਸ ਨਹੀਂ ਸੀ ਕਿ ਬਈ ਵੈਲ ਸਟੈਬਲਿਸ਼ ਨਹੀਂ, ਠੀਕ ਹੈ। ਤੇ ਮੈਂ ਫਿਰ ਪੜ੍ਹਿਆ ਨਾ, 8 ਪੜ੍ਹ ਕੇ ਮੈਂ ਛੱਡ ਗਿਆ ਤੇ ਕੰਮ ਕਰਨ ਲੱਗ ਗਿਆ। ਹਾਂਜੀ, ਸਾਡੀ ਖਾਲਾ ਸੀ, ਉਹਦੀ ਉਹਦਾ ਪੁੱਤਰ ਸੀ, ਉਹ ਮੈਜਿਸਟ੍ਰੇਟ ਹੋਇਆ। ਕੀ ਬਾਤ ਹੈ, ਉਹਨੇ ਫੈਮਿਲੀ ਚ ਜਦੋਂ ਅਸੀਂ ਸਾਰਿਆਂ ਨੇ ਬੈਠੇ ਹੋਣਾ ਨਾ, ਉਹਨੇ ਸਾਨੂੰ ਕੀ ਆਖ ਕਰਨਾ, ਮੈਨੂੰ ਖਾਸ ਤੌਰ ਤੇ ਉਹਨੇ ਮੈਨੂੰ ਕਹਿਣਾ ਨਵਾਬ ਸਾਹਿਬ, ਤੇ ਉਹ ਮੈਨੂੰ ਪਤਾ ਕਿ ਮੈਨੂੰ ਉਹ ਮਜ਼ਾਕ ਕਰਦਾ ਹੈ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇੱਕ ਦਿਨ ਮੈਂ ਤੰਗ ਆ ਕੇ ਨਾ ਪੂਰੀ ਫੈਮਿਲੀ ਚ ਬਹਿ ਕੇ ਮੈਂ ਗੱਲ ਸੁਣ, ਜਿਹੜੀ ਕੁਰਸੀ ਤੇ ਤੂੰ ਬਹਿ ਕੇ ਮਜ਼ਾਕ ਕਰਦਾ ਨਾ, ਤੂੰ ਸਮਝਦਾ ਮੈਂ ਮਜਿਸਟਰ, ਮੈਂ ਕਿਹਾ ਮੈਂ ਤੇਰੀ ਕੁਰਸੀ ਤੇ ਜਾਣਾ, ਮੈਂ ਮਜਿਸਟਰੇਟ ਬਣਨਾ ਤੇ ਮੈਂ ਤੇਰੀ ਕੁਰਸੀ ਤੇ ਬੈਠਣਾ।
क्या बात। मैं पढ़ना शुरू करता, काम भी किया नाल पढ़ना शुरू करते। अच्छा मैं 12 कर लिया। अच्छा ठीक है। क्या बात है, थैंक यू सो मच जमशेद साहब साडे नाल जुड़न वास्ते, थैंक यू। बिल्कुल मित्रों, यही गल्लां बातां असीं हमेशा जो करते हैं, साडे मापे कई बार सानू उन्हां चीज़ां दे विच देखना चाहुंदे ने, कई बार किसे कारण वो लैवल ते आप नहीं पहुँच पाउंदे, इस करके असीं जरूर आपदे मापियां वास्ते एक एग्जाम्पल बनीए, उन्होंने मैनूं उत्थे तक पहुँचाया, भावें जिस तरीके नाल भी असीं पहुँचदे हाँ, पर जिहड़ा सब तो वड्डी सपोर्ट हुंदी है उह साडे मापियां दी, साडे भैण भरा दी सपोर्ट हुंदी है, इह तों वध के सानू सपोर्ट कोई मिल नहीं सकदी।